सतगुरु नानक परगटिया मिटी तुंद जग जानन हो गुरु नानक परगटिया मिटी तुंद जग जानन हो जो कर सूरज निकलिया तार छपे अंधेर पलोआ तार छपे अंधेर पलोआ सतगुरु नानक परगटिया जग चानण हुआ सतगुर नानक परगटिया मिटे तुंद जग चानण हुआ ज्यों कर सूरज निकलिया तार छपे अंधेर पलोआ तार छपे अंधेर पलोआ सतगुर नानक वाहेगुरु जोत लाए जगदीश जगाया बुझे पूजन हारा वाहेगुरु पंचे शब्द अनाद वाद संगे सारंग पानी जी कबीर दास तेरी आरती कीनी निरंकार निर्वाण गोपाल तेरा आरता दयाल तेरा आरता वाहेगुरु जो जन तुमरी भगत करन ते तिनके काज सवार काल सीता मांगो कियो हमरा खुशी करन तनियो पनिया छा जननी काया नाद मंगो सत सीकार तो पैस मंगो लावे रेक ताजन तुरी जंगेरी बाबा कर की गे हन चंगी जन तन्ना ले वे मंगी सोल कुक
भूखे भगत न कीजे माला अपनी लीजे ओ मांगो संतन रीना मैं ना ही किसी का देना माधो कैसी बने तुम संगे अपना देव तरे ओ मंगे दो सिर मांगो चूना पाओ के ओ सगलूना और सिर मांगो दाले मोखो दोनों वक्त वाले खाट मांगो चौपाई सिरहाना और दलाई ऊपर को मांगो भगत कर जल चिंदा मैं नाई की तलबो एक नाव तेरा मैं फबो कह कबीर मन मानिया मन मानिया तो हर जानिया माधो कैसी बने दयाल कैसी बने तुम संगे संगे अपन देव ताने हो मंगे मंगे सैया जाते प्रसन्न पे है महामुन देवन के तप में सुख पावे यज्ञ कर एक भेद हर पाव ताप हर मिल चाल ताल मृदंग अपंग रे बाबुलिये सुर साज मिलावे किन्नर गंधर्व गान कर गन जचिया पचर नित दिखावे शंकरन की धुन घंटन की कर फूलन की बर घावर खावे शंकरन की धुन घंटन की कर फूलन की बर घावर खावे आरती कोट कर सुर सुंदर पेक पुरंदर के बल जावे जानत दक्षन देख प्रदक्षन हाल में कुंकम अक्षत लावे होत कुराहल देवपुरी मिल देवन के कुल मंगल गावे हे राव हे सास हे करुणानिध मेरी अब बेनती सुन लीजे और न मांगत हो तुम ते कछ चाहत हो चित मैं सोएगी शस्त्रण सोवत हिरण पितर झूल मरो तो संत सहाय सदा जग माई कृपा कर श्याम है बर दी जय आई गए जब ते तुम रे तब ते को आंख तरे नहीं राम रहीम कुरान कुरान हरियत एक न माने सिमरत शास्त्र वेद सदैव कहे हम एक न जाने सिरियस पान कृपा तुम्हारी कर मैं न करो सब तोए बखानियो दोरा सगल द्वार को छाड़ के गयो तुम्हारो द्वार गोविंदास द्वार ऐसे जन प्रताप ते देवन बड़ो प्रताप इन लोक जय जय करे रे नाम सच्चा चतर चक्कर वर्ती चतर चक्कर भुगते स्वयं सवं सर्वदा सर दुकाल परनासी दयालं स्वरूपे सदांग संगे अपंगम प्रभु दुकालं परनासी दयालं स्वरूपे सदांग संगे अपंगम विभूर कीता लोड़िए कम कीता लोड़िए कम सुहार पया किए मारल सुहार पया किए मारल कार देव जी सवार कार्ज देव जी सवार सतगुर सच साखिए मारा सतगुर सच साखिए मारा संता संग निदान अमृत रस चाखिए महाराज अमृत रस चाखिए महाराज पै पंजन मेहरवान जी दास राखिए महाराज दास की राखिए महाराज नानक हारे गुण गाए जिया लख प्रभु लाखिए महाराज जिया लख प्रभु लाखिए महाराज गुरु
नानक की वडियाई, गुरु नानक की वडियाई, गुरु नानक की वडियाई, गुरु नानक की वडियाई। प्रगट पई सगले जुग अंत गुरु नानक की वडियाई, नानक की वडियाई, गुरु नानक की वडियाई, गुरु नानक की वडियाई, गुरु नानक की वडियाई। गुरु नानक की वडियाई, गुरु नानक की वडियाई, जपो गुरु नानक की वडियाई, गुरु नानक की वडियाई, गुरु नानक की वडियाई। प्रगट पई सगले जुग अंतर, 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 नानक की वडियाई, गुरु नानक की वडियाई, गुरु नानक की वडियाई, गुरु नानक की वडियाई। करिष्णान सिमर प्रभु अपना मन तन पै अरोगा, करिष्णान सिमर प्रभ अपना मन तन पै अरोगा, कोट बिघन धाते प्रभ सरना प्रगटे पले संजोगा, कोट बिघन लाते प्रभ सरना प्रगटे पले संजोगा, प्रगटे पले संजोगा, प्रगटे पले संजोगा, गुरु नानक की वडियाई, गुरु नानक की वडियाई, गुरु नानक की वडियाई, गुरु नानक की वडियाई, नानक की वडियाई, गुरु नानक की वडियाई, गुरु नानक की वडियाई, गुरु नानक की वडियाई। सुनि अरदास स्वामी मेरे, सुनि अरदास स्वामी मेरे, सुनि अरदास स्वामी सर्व कला बनियाई, सर्व कला बनियाई, गुरु नानक की वडियाई, गुरु नानक की वडियाई, गुरु नानक की वडियाई, गुरु नानक की वडियाई।
प्रभ बाणी शब्द सुपाकिया, बाणी शब्द सुपाकिया, बाणी शब्द सुपाकिया, प्रभ बाणी शब्द सुपाकिया, गावो सुनो पढ़ो नित पाई, गुरपुरे तुरा गावो सुनो पढ़ो नित पाई, गुरपुरे तुरा किया, गुरु नानक की वडियाई, गुरु नानक की वडियाई, गुरु नानक की वडियाई, गुरु नानक की वडियाई, नानक की वडियाई, जपो गुरु नानक की वडियाई, गुरु नानक की वडियाई, गुरु नानक की वडियाई, प्रगट पई सगले जुग अंतर, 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 नानक की वडियाई, गुरु नानक की वडियाई, गुरु नानक की वडियाई, गुरु नानक की वडियाई। साचा साहिब मन वडाई, भगत वचन दयाला, साचा साहिब मित वडाई, भगत वचन दयाला, संता की पैज रखदा आया, आद बिरद प्रतिपाला, संता की पैज रखदा आया, आद बिरद प्रतपाला, संता की पैज रखदा आया, आद बिरद प्रतपाला, आद बिरद प्रतपाला, संता की पैज रखदा आया, आद बिरद प्रतपाला, आद बिरद प्रतपाला, आद बिरद प्रतपाला, नानक की वडियाई, गुरु नानक की वडियाई, नानक की वडियाई, गुरु नानक की वडियाई, प्रगट पई सगले जुग अंतर, प्रगट पई सगले जुग अंतर, प्रगट पई सगले जुग अंतर, नानक की वडियाई, गुरु नानक की वडियाई, गुरु नानक की वडियाई, गुरु नानक की वडियाई। साचा साहिब मित वडाई, भगत वचन दयाला, संता की पैज रखदा आया, आद बिरद प्रतपाला, हर अमृत नाम भोजन नित पूंछो,
अमृत नाम भोजन नित पूंजो सर्व वेला मुख पावो सर्व वेला मुख पावो सर्व वेला मुख पावो सर्व वेला मुख पावो जरा मरा ताप सब नाटा जरा मरा ताप सब नाटा गुण गोविंद नित गावो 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 नानक की वडियाई गुरु नानक की वडियाई नानक की वडियाई गुरु नानक की वडियाई प्रगट पई सगले जुग अंतर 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 नानक की वडियाई नानक की वडियाई नानक की वडियाई गुरु नानक की वडियाई सुनिए अरदास सुवामी है सर्व कला बणियाई सुनिए अरदास सुवामी मेरा सर्व कला बणियाई नानक की वडियाई गुरु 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 नानक की वडियाई बोले सोनिया सारिया संगतां नूं धन धन श्री गुरु नानक देव साहिब महाराज दे 550वें अवतार दिहाड़े की बहुत बहुत वधाई होवे सतगुरु पातशाह कृपा करन धन धन श्री गुरु नानक देव साहिब महाराज सारे संसार विच अमन शांति प्रेम प्यार चढ़दियां कलां सब नूं दरों करो नामदान सतगुरु पातशाह बख्शिश करन आने वाला समा आप श्रवण करोगे भुला चुका खिमा जी वाहेगुरु जी का खालसा वाहेगुरु जी की फतेह सतगुर नानक प्रगटिया मिट्टी तुंद जग चानन होआ जो कर सूरज निकलिया तारे छपे अंधेर पलोआ तारे छपे अंधेर सतगुरु नानक प्रगटिया सिंह बुके मीर गावली पन्नी जाए न तीरथ रोआ जिथे बाबा पैर तरे पूजा आसन थापन सोआ मिट्टी तुंद जग चानन सतगुरु नानक प्रगटिया मिट्टी तुंद जग चानन होआ ज्यों कर सूरज निकलिया
तारे छपे अंधेर पलो तारे छपे अंधेर पलो सतगुर नानक परगटिया सन सब जगत दे नानक आदम ते जय को कर कर अंदर धर्म साल हो वै कीर्तन सदा विसोआ मिट्टी तुंदे जग चानन सतगुर नानक परगटिया मिट्टी तुंद जग चानन होआ जो कर सूरज निकलिया तारे छपे अंधेर पलोआ तारे छपे अंधेर सतगुर नानक परगटिया बाबे तारे चार चक नौ खंड पृथ्वी सचा टोआ गुरमुख कल विच परगट होआ गुरमुख कल विच परगट होआ मिट्टी तुंदे जग चानन होआ सतगुर नानक परगटिया मिट्टी तुंद जग चानन होआ ज्यों कर सूरज निकलिया तारे छपे अंधेर पलोआ तारे छपे अंधेर सतगुर नानक परगटिया सतगुर नानक परगटिया मिट्टी तुंद जग चानन होआ कर सूरज निकलिया तारे छपे अंधेर पलोआ सतगुर नानक परगटिया मिट्टी तुंद जग चानन होआ सतगुर नानक परगटिया मिट्टी तुंद जग चानन होआ सतगुर नानक परगटिया मिट्टी तुंद जग चानन होआ वाहिगुरु जी का खालसा वाहिगुरु जी की फतह
ਸਾਧ ਸੰਗਤ ਆਓ ਸਾਰੇ ਮਾਈ ਭਾਈ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਅਵਤਾਰ ਦਿਹਾੜਾ ਮਨਾਉਣ ਵਾਸਤੇ ਸਾਰੇ ਪ੍ਰੇਮ ਅਤੇ ਪਿਆਰ ਦੇ ਵੱਧੇ ਆ ਰਹੇ ਹੋ ਸਾਧ ਸੰਗਤ ਸਾਰੇ ਸੰਸਾਰ 'ਤੇ ਹੀ ਅੱਜ ਦੇ ਦਿਨ ਬੜੀ ਧੂਮਧਾਮ ਨਾਲ ਸਾਰੀ ਦੁਨੀਆ ਦੇ ਵਿੱਚ ਹੋਰ ਧਰਮਾਂ ਵਾਲੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਅਵਤਾਰ ਦਿਹਾੜਾ ਮਨਾ ਰਹੇ ਹਨ। ਐਸਾ ਰਹਿਬਰ ਸੰਸਾਰ ਦੇ ਉੱਤੇ ਹੋਰ ਕੋਈ ਨਹੀਂ ਹੋਇਆ। ਕੋਈ 14 ਕਲਾ ਸੰਪੂਰਨ, ਕੋਈ 16 ਕਲਾ ਸੰਪੂਰਨ, ਪਰ ਗੁਰੂ ਨਾਨਕ ਸਰਬ ਕਲਾ ਸਮਰੱਥ। ਸਾਰੀਆਂ ਕਲਾ ਤਾਂ ਸਾਰੇ ਗੁਣ ਹਨ, ਪਰ ਜਿਹੜਾ ਨਿਰਗੁਣ ਤੋਂ ਸਰਗੁਣ ਹੋ ਕੇ ਆਪ ਹੀ ਪਰਮੇਸ਼ਰ ਦਾ ਰੂਪ ਇਸ ਸੰਸਾਰ ਦੇ ਉੱਤੇ ਲੈ ਕੇ ਆਇਆ, ਹੋਰ ਸਾਰੇ ਅਵਤਾਰ ਜਿੰਨੇ ਵੀ ਹੋਏ, ਰਾਮਚੰਦਰ ਵੀ ਉਹ ਵੀ ਅਵਤਾਰ ਸਨ 14 ਕਲਾ ਸੰਪੂਰਨ, ਕ੍ਰਿਸ਼ਨ 16 ਕਲਾ ਸੰਪੂਰਨ। ਇਹ ਕਲਾ ਜੋ ਹਨ ਸਾਧ ਸੰਗਤ, ਇਹ ਗੁਣ ਹੁੰਦੇ ਹਨ, ਪਰ ਗੁਰੂ ਇਹ ਸਾਰੇ ਹੀ ਸੰਸਾਰ ਦੇ ਉੱਤੇ ਆ ਕੇ ਸਾਰਿਆਂ ਨੇ ਗੁਰੂ ਧਾਰਨ ਕੀਤਾ, ਵਿੱਦਿਆ ਵੀ ਸਾਰਿਆਂ ਨੇ ਇੱਥੋਂ ਪ੍ਰਾਪਤ ਕੀਤੀ, ਸ਼ਾਸਤਰ ਵਿੱਦਿਆ ਵੀ ਇੱਥੋਂ ਪ੍ਰਾਪਤ ਕੀਤੀ। ਸਿਰਫ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਕਿਤੇ ਆਉਂਦਾ ਇਤਿਹਾਸ ਦੇ ਵਿੱਚ ਉਹਨਾਂ ਨੇ ਕਿਸੇ ਸਕੂਲ ਵਿੱਚ ਜਾ ਕੇ ਜਾਂ ਕਿਸੇ ਮਹਾਂਪੁਰਸ਼ਾਂ ਤੋਂ ਵਿੱਦਿਆ ਪ੍ਰਾਪਤ ਕੀਤੀ ਨਹੀਂ। ਸਾਫ ਸੀ ਸਕੂਲ ਵਿੱਚ ਪੜ੍ਹਨੇ ਪਾਏ, ਪਾਧੇ ਨੂੰ ਹੀ ਪੜ੍ਹਾ ਦਿੱਤਾ, ਧੁਰੋਂ ਹੀ ਸਾਰੀਆਂ ਨਿਰਗੁਣ ਤੋਂ ਸਰਗੁਣ ਸਰੂਪ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਗਿਆ ਹੈ, ਪੜ੍ਹੇ ਨਹੀਂ ਇੱਥੇ ਪਰ ਸਾਰੀ ਦੁਨੀਆ ਨੂੰ ਪੜ੍ਹਾਉਣਾ ਕੀਤਾ। ਬਚਪਨ ਤੋਂ ਹੀ, ਛੋਟੀ ਉਮਰ ਤੋਂ ਹੀ, ਇਸ ਕਰਕੇ ਨਿਰਗੁਣ ਤੋਂ ਸਰਗੁਣ ਸਰੂਪ ਹੋ ਕੇ ਇਸ ਦੁਨੀਆ 'ਤੇ ਬੇਅੰਤ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਣੇ ਪਰੋਪਕਾਰ ਕੀਤੇ। ਅੱਜ ਆਪਾਂ ਜੇ ਇਸ ਸਰੂਪ ਵਿੱਚ ਬੈਠੇ ਹਾਂ ਜੋ ਸਰੂਪ ਦਸ਼ਮੇਸ਼ ਪਿਤਾ ਨੇ ਕਥਨ ਕੀਤਾ, ਵੈਸੇ ਤਾਂ ਜਦੋਂ ਦਾ ਇਹ ਇਨਸਾਨ ਮਨੁੱਖਾਂ ਦੇ ਪੈਦਾ ਹੋਈ ਹੈ ਉਦੋਂ ਤੋਂ ਹੀ ਇਹ ਸਰੂਪ ਪਰਮੇਸ਼ਰ ਦਾ ਹੈ। ਹੋਰ ਜਿੰਨੇ ਵੀ ਧਰਮਾਂ ਵਾਲੇ ਇਸ ਸਰੂਪ ਨੂੰ ਭੁੱਲ ਗਏ ਸਨ। ਸਾਧ ਸੰਗਤ, ਸਭ ਤੋਂ ਪਹਿਲਾ ਸਰੂਪ ਜੋ ਦਸ਼ਮੇਸ਼ ਪਿਤਾ ਨੇ ਕਥਨ ਕੀਤਾ ਹੈ, ਸਾਬਤ ਸੂਰਤ ਰੱਬ ਦੀ ਪੰਨੇ ਬੇਈਮਾਨ। ਸਾਬਤ ਸੂਰਤ ਜਿੰਨੇ ਰਿਸ਼ੀ ਮੁਨੀ ਪੀਰ ਪੈਗੰਬਰ ਹੋਏ ਸਾਰਿਆਂ ਦੇ ਹੀ ਕੇਸ 'ਤੇ ਦਾੜਾ ਹੋਇਆ ਕਰਦਾ ਸੀ, ਪਰ ਸਾਨੂੰ ਉਹ ਹਿੰਦੂਆਂ ਨੂੰ ਭੁੱਲਿਆਂ ਨੂੰ ਇਹ ਸਾਬਤ ਸੂਰਤ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹ ਸਰੂਪ ਦਰਸਾਉਣਾ ਕੀਤਾ ਕਿ ਮੇਰਾ ਸਰੂਪ ਕੀ ਹੈ। ਆਓ ਸਾਧ ਸੰਗਤ, ਮਹਾਰਾਜ ਜੀ ਆਪਣੇ ਪਹਿਲਾਂ ਦਾਸ ਬੋਲਿਆ ਕਰੇਗਾ, ਫਿਰ ਸਾਰੇ ਭਾਈ ਅਤੇ ਤੀਸਰੇ ਪਾਸੇ ਮਾਈਆਂ ਗੱਜ ਵੱਜ ਕੇ ਬੋਲਿਆ ਕਰੋ। ਇਸੇ ਕਰਕੇ ਆਪਾਂ ਇੱਥੋਂ ਕੁਛ ਲਾਹਾ ਖੱਟ ਕੇ ਲੈ ਕੇ ਜਾਣਾ ਹੈ। ਸਿੱਖ ਦਾ ਹੀ ਸਭ ਤੋਂ ਵੱਡਾ ਪਰਮੇਸ਼ਰ ਦਾ ਸਰੂਪ ਸਿੱਖ ਦਾ ਹੀ ਹੈ, ਜਿਸ ਦੇ ਦਾੜਾ ਕੇਸ ਹੈ। ਇਸ ਕਰਕੇ ਮਹਾਰਾਜ ਨੇ ਸਾਨੂੰ ਇਹ ਦਰਸਾਉਣਾ ਕੀਤਾ। ਉਹ ਸਾਰੇ ਪ੍ਰੇਮ ਪਿਆਰ ਨਾਲ ਪੜ੍ਹਨਾ ਕਰੋ। ਅਮਰੀ ਗਣਤ ਨ ਗਣੀਐ ਕਾਈ ਆਪਣਾ ਬਿਰਦ ਪਛਾਣੋ ਜੀ। ਅਮਰੀ ਗਣਤ ਨ ਗਣੀਐ ਕਾਈ ਆਪਣਾ ਬਿਰਦ ਪਛਾਣੋ ਜੀ।
बोलो माइयो हमरी गणत न गणी है काई ही अपना बिरद पछाणो जी हमरी गणत न गणी है काई ही अपना बिरद पछाणो जी बिरद पछाणो जी अपना बिरद पजाणो जी अपना बिरद पछाणो जी अपना बिरद पछाणो जी हमरी गणत न गणी है काई ही अपना बिरद पछाणो जी हमरी गणत न गणी है काई ही अपना बिरद पछाणो जी हमरी गणत न गणिए काई अपना बिरद पछाण हाथ दे राखे कर अपने सदा सदा रंग माण साचा साहेब सद मेहरबान बंद पाया मेरे सतगुर पूरे होई सर्ब कल्याण हमरी गणत न गणिए काई अपना बिरद पछाणो जी हमरी गणत न गणिए काई अपना बिरद पछाणो जी न गणिए काई अपना बिरद पछाणो हमरी गणत न गणिए काई अपना बिरद पछाणो जी पछाणो जी अपना बिरद पछाणो जी अपना बिरद पछाणो जी अपना बिरद पछाणो जी पछाणो जी अपना बिरद पछाणो जी अपना बिरद पछाणो जी अपना बिरद पछाणो जी गणत न गणिए काई अपना बिरद पछाणो जी हमरी गणत न गणिए काई अपना बिरद पछाणो जी
ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ ਆਇਆ ਗੁਰੂ ਨਾਨਕ ਜਗ ਤਾਰਨੇ ਨੂੰ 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 ਆਇਆ ਗੁਰੂ ਨਾਨਕ ਜਗ ਤਾਰਨੇ ਨੂੰ ਆਇਆ ਗੁਰੂ ਨਾਨਕ ਜਗ ਤਾਰਨੇ ਨੂੰ ਸਾਧ ਸੰਗਤ ਸਾਰੇ ਖਿਆਲਾਂ ਨੂੰ ਰੋਕੋ, ਨਮਸਕਾਰ ਕਰਕੇ ਬੈਠਦੇ ਜਾਓ ਤਾਂ ਕਿ ਕੁਛ ਨਾ ਕੁਛ ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਵਤਾਰ ਧਾਰਨ ਦਾ ਜੋ ਕੁਛ ਸਾਡੇ ਵਾਸਤੇ ਗੁਰੂ ਨਾਨਕ ਨੇ ਇਸ ਸੰਸਾਰ ਦੇ ਉੱਤੇ ਆ ਕੇ ਪਰੋਪਕਾਰ ਕੀਤੇ, ਸਾਨੂੰ ਵੀ ਉਹਨਾਂ ਦਾ ਕੁਛ ਲਾਭ ਹੋ ਜਾਵੇ। ਦੱਸਦੇ ਹਨ, ਸੁਣੀ ਪੁਕਾਰ ਦਾ ਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ, ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ ਇੱਕ ਦਿਖਾਇਆ, ਚਾਰੇ ਪੈਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ, ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ, ਉਲਟਾ ਖੇਲ ਭਰਮ ਦਾ ਪੈਰਾਂ ਉੱਪਰ ਸੀਸ ਨਵਾਇਆ, ਕਲਯੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਇਉਂ ਸਾਧ ਸੰਗਤ ਸੰਸਾਰ ਦੇ ਉੱਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਨਮ ਧਾਰਨਾ ਕੀਤਾ, ਅਵਤਾਰ ਧਾਰਨਾ ਕੀਤਾ ਸਾਡੇ ਵਾਸਤੇ, ਔਰ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਸੁਲਤਾਨਪੁਰ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਨਮ ਦਿਹਾੜਾ, ਸਾਰੇ ਸੰਸਾਰ ਦੇ ਉੱਤੋਂ ਸੰਗਤਾਂ ਆ ਆ ਕੇ ਧੂਮਧਾਮ ਨਾਲ ਮਨਾ ਰਹੀਆਂ। ਉੱਥੇ ਬੀਬੇ ਨਾਨਕੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਭੈਣ, ਉਹਦੇ ਪਾਸ ਰਹਿੰਦੇ ਹਨ ਕਿ ਕਾਲੂ ਜੀ ਦੇ ਮਨ ਦੇ ਵਿੱਚ ਹਰ ਵਕਤ
संसार दे ख्याल पैदा रहिंदे सन कि धन पदार्थ कमाउण, हर एक माता पिता का यही ख्याल हुंदा कि धन पदार्थ कमाउंदे रहिण, कुदरती चीज है। साध संगत, कालू जी ने बिजनेस व्यापार करन वास्ते 20 रुपये दे के जाओ, ये 20 रुपये लै जाओ, बणज करो, कोई व्यापार करो जिस विच माया का वाधा हो। साध संगत, गुरु नानक का बणज किहड़ा है? गुरु नानक का बणज किहड़ा है संसार ते? उह किहड़ा बणज करन वास्ते दसण वास्ते आए हन? बाणी विच वी महाराज ने दसणा कीता, बणज करो व्यापारियो, बखर लिहो संभाल, तैसी वस्त बसाही है जैसी निभे नाल। कहिंदे बणज करो व्यापार करो, वह व्यापार करो जिहड़ा तुहाडे नाल जाणा। बणज करो व्यापारीए, बखर लिहो संभाल, व्यापारी जनो वह व्यापार करना करो जिहड़ा तुहाडे काम आउण वाला। बखर लिहो संभाल, ओ संभाल, ओ बणज करो अपना कालो, तैसी वस्त बसाही है जैसी निभे नाल। ओ बणज करना करो जिहड़ा तुहाडे नाल जाणा हो। पर नाल किहड़ी चीज़ जाणी है? महाराज ने बाणी विच दसणा कीता है वे नाल तां साडे इक्को चीज़ जाण वाली है। पल तेरी नाम ने सहायता करनी औखी बेला, औखी बेला, नाम ने सहायता करनी औखी बेला, औखी बेला, तेरी नाम ने सहायता करनी औखी बेला, औखी बेला, नाम ने सहायता करनी औखी बेला, औखी बेला, औखी बेला, औखी बेला, औखी बेला, औखी बेला, नाम ने सहायता करनी औखी बेला, औखी बेला, तेरी नाम ने सहायता करनी औखी बेला, औखी बेला, महाराज जी कहते हैं जह मात पिता सुत मीत ना पाई, मन ऊहा नाम तेरा संग सहाय। उत्थे तां नाम ने ही सहायता करनी है, साध संगत किसी ने नाल नहीं जाना। जाता कोई? सारे इत्थे ही रहिंदे, इत्थे ही छड्ड जांदे आ सारे, किसी ने भी नाल नहीं जाना। इस करके सानू महाराज समझाउंदे हन, कहिंदे कुछ ना कुछ कर लो। इउं साध संगत, खैर गुरु नानक सच्चे पातशाह, सब तो पहला गुरु नानक सच्चे पातशाह का सेवक भाई राय बलार बनिया। क्यों बनिया? गुरु नानक भी मझां चार रहे सन, सप ने आ के महाराज दे देखिया भी धुप आ गई, सप ने आ के फण खंडार के गुरु नानक सच्चे पातशाह दे चेहरे ते छां कीती। राय बलार नंघिया जा रहा सी, देखिया ये सप
फण खिलार के खड़ा है, नहीं तो छड़दा नहीं। पर नहीं, उन्हां नूं भी पता कि उन्हां विच भी वाहिगुरु परमेश्वर वसदा है। सप साध संगत किसी के आप डंग नहीं मारिया करदा, वो अपने आप किसी नूं कुछ नहीं कहिंदा। जदों असी मन विच सोच लैंदे आ भी किसे मैनूं डंग ना मारे, असी उन्हूं मारन की कोशिश करते हाँ। हर एक इंसान, हर एक पंछी, जानवर, कोई भी चीज़ है, वो अपना बचाव करिया कर। इस करके फिर सब अपने बचाव करने वास्ते फिर वह अपना डंग मारदा। देखिया राय बुलार ने कि गुरु नानक सच्चे पातशाह वाकया ये निरंकार का रूप है। साध संगत उस दिन तो राय बुलार नूं गुरु नानक नूं अल्लाह रूप दे विच जानना कीता। जिवें कालू जी रोहो गुरु नानक सच्चे पातशाह दे नाल कुछ ना कुछ करते रहिंदे, राय बुलार ने सोचिया कि गुरु नानक सच्चे पातशाह नूं क्यों बेबे नानकी दे पास उत्थे नवाब दे नौकरी दवा दीए। नवाब राय बुलार दा कोई रिश्तेदार भी सी। राय बुलार नूं राय बुलार ने एक पत्र लिखिया नवाब नूं, नवाब जी ये मेरे अपने गुरु नानक देव जी हन, इन्हां नूं अपने आप कोई नौकरी दे दिओ चंगी, जिस करके ये अपना हर एक काम सौखा ही करते रहिंदे। रहायश बेबे नानकी दे पास गुरु नानक सच्चे पातशाह पहुँच गए। साध संगत नवाब दे नौकरी करते हैं गुरु नानक सच्चे पातशाह दे नाल भाई बाला, वह भी साथी है। रोह जी अमृत वेले उठते हैं, भाई बाला नाल होया करता है। रोज़ ही कुरला सात दातन आदिक करके बेई नदी ते वस्त्र उतार के गुरु नानक सच्चे पातशाह जी ते भाई बाला दोनों ही इशनान करके गुरु नानक सच्चे पातशाह रोह जी बेई नदी दे कंढे ते चौंकड़ा मार के सोए स्वरूप अकाल पुरख वाहिगुरु निरंकार दे स्वरूप विच जुड़दे हन। भावें उन्हां नूं जुड़न दी लोड़ नहीं सी, पर संसार दे उत्ते आ के दुनिया नूं दिखाउण वास्ते जिवें प्रोफेसर हुंदा प्रैक्टिकली करके उह दिखाया करदा, इसी तरह गुरु नानक सच्चे पातशाह सानू सिखाउण वास्ते अमृत वेला सच नाउ वडियाई विचार करमी आवे कपड़ा नदरी मुख द्वार ये सिक्ख्या दिंदे हन। रहो जी नाले अपने काम भी करते हैं। रोह जी तेरा तेरा कहते हैं साध संगत जिहड़ा दुनिया नूं देण वाला गुरु नानक सच्चे पातशाह संसार दे उत्ते ये देह धार के निर्गुण तो सरगुण सरूप धार के दुनिया के उधार वास्ते आया। हुण कई बंदे हुण सारे तरह के इंसान हुंदे हन, तेरह तेरह करके तोली जन बिरती परमेश्वर नाल जुड़ी हुई आप निरंकार हन, जोड़नी की है एक कहण मात्र ही होया करदी। इउं साध संगत दसदे हन कि किवें किरत करदे हन गृहस्थ विच रहिंदिआं होइआं, सानू भी गृहस्थ जीवन विच उह पूरी तरीका दसदे हन गृहस्थ विच रह के इवें बंदगी करनी, कमाई भी करनी है, नौकरी चाकरी भी करनी है, परमेश्वर का नाम भी जपना। हाथ पाँव कर काम चीत निरंजन नाल, हत्थां पैरां दे नाल कम करना चित वाहेगुरू दे नाल लाउणा है। दस दिन चित हरी दे नाम नाल लाइए हत्थी पैरी कम करिए, हरी दे नाम नाल लाइए हत्थी पैरी कम करिए,
ਸਤਨਾਮ ਨਾਲ ਲਾਈਏ ਹੱਥੀ ਪੈਰੀ ਕੰਮ ਕਰੀਏ ਕਿਤ ਹਰੀ ਦੇ ਨਾਮ ਨਾਲ ਲਾਈਏ ਹੱਥੀ ਪੈਰੀ ਕੰਮ ਕਰੀਏ ਹੱਥੀ ਪੈਰੀ ਕੰਮ ਕਰੀਏ ਵਾਹ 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 ਹੱਥੀ ਪੈਰੀ ਕੰਮ ਕਰੀਏ ਤਾਰੇ ਜੀ ਹੱਥੀ ਪੈਰੀ ਕੰਮ ਕਰੀਏ ਪਿਆਰੇ ਜੀ ਹੱਥੀ ਪੈਰੀ ਕੰਮ ਕਰੀਏ ਕਿਤ ਹਰੀ ਦੇ ਨਾਮ ਨਾਲ ਲਾਈਏ ਹੱਥੀ ਪੈਰੀ ਕੰਮ ਕਰੀਏ ਕਿਤ ਹਰੀ ਦੇ ਨਾਮ ਨਾਲ ਲਾਈਏ ਹੱਥੀ ਪੈਰੀ ਕੰਮ ਕਰੀਏ ਤਰੀਕੇ ਕਰ ਕਰਕੇ ਸਾਨੂੰ ਦੱਸਦੇ ਹਨ ਜਿਹੜੇ ਸਾਡੇ ਕੰਮ ਆਉਣੇ ਹਨ ਸੰਸਾਰ ਵਿੱਚ ਰਹਿੰਦਿਆਂ ਹੋਇਆਂ। ਇਉਂ ਸਾਧ ਸੰਗਤ ਹੱਥਾਂ ਪੈਰਾਂ ਨਾਲ ਮਹਾਰਾਜ ਕਹਿੰਦੇ ਕੰਮ ਕਰੋ ਔਰ ਚਿੱਤ ਹਰੀ ਦੇ ਨਾਮ ਨਾਲ ਲਾਉਣਾ। ਕਿਉਂ ਹੱਥਾਂ ਪੈਰ ਤਾਂ ਕੰਮ ਕਰਨ ਵਾਸਤੇ ਹੱਥ ਪੈਰੇ ਹਨ ਔਰ ਜਿਹੜਾ ਖਿਆਲ ਹੈ ਉਹਦੇ ਨਾਲ ਵਾਹਿਗੁਰੂ ਗੁਰਮੰਤਰ ਜੋੜਨਾ ਹੈ। ਇਹ ਤਰੀਕਾ ਦੱਸਦੇ ਹਨ। ਕਾਫੀ ਸਮਾਂ ਬੇਬੇ ਨਾਨਕੀ ਦੇ ਪਾਸ ਰਹਿੰਦਿਆਂ ਨੂੰ ਹੋ ਗਿਆ। ਅੱਜ ਸਾਧ ਸੰਗਤ ਰੋਹੋ ਜੀ ਅੰਮ੍ਰਿਤ ਵੇਲੇ ਉੱਠ ਕੇ ਜਾਂਦੇ ਹਨ ਭਾਈ ਵਾਲੇ ਦੇ ਸਾਥ। ਅੱਜ ਕੀ ਹੋਇਆ, ਅੱਜ ਵੀ ਕੁਰਲਾ ਆਦਿਕ ਦਾਤਣ ਕੀਤੀ, ਕੱਪੜੇ ਲਾ ਕੇ ਵੇਈ ਨਦੀ ਵਿੱਚ ਵੜੇ, ਅੱਗੇ ਵੀ ਦੋ ਤਿੰਨ ਚੂਬੇ ਮਾਰਦਿਆਂ ਆ ਕੇ ਬਾਹਰ ਸਮਾਧਿਸ਼ਟ ਬੈਠ ਜਾਂਦੇ ਹਨ। ਅੱਜ ਇੱਕ ਚੁੱਭਾ ਮਾਰਿਆ, ਦੂਜਾ ਮਾਰਿਆ, ਤੀਜੇ ਚੁੱਭੇ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਪਾਣੀ 'ਚੋਂ ਬਾਹਰ ਨਹੀਂ ਨਿਕਲੇ। ਜਦੋਂ ਬਾਹਰ ਨਹੀਂ ਨਿਕਲੇ, ਭਾਈ ਵਾਲੇ ਨੇ ਦੇਖਿਆ ਕਿੰਨਾ ਸਮਾਂ ਹੋ ਗਿਆ। ਅੱਗੇ ਰੋਜ਼ ਹੀ ਦੋ ਤਿੰਨ ਚੁੱਭੇ ਮਾਰ ਕੇ ਇਸ਼ਨਾਨ ਕਰਕੇ ਵਸਤਰ ਪਾ ਕੇ ਬੈਠ ਜਾਂਦੇ ਸਾਧ ਸੰਗਤ। ਜਦੋਂ ਨਾ ਗੁਰੂ ਨਾਨਕ ਸੱਚੇ ਪਾਤਸ਼ਾਹ ਬਾਹਰ ਆਏ, ਭਾਈ ਵਾਲਿਆਂ ਨੂੰ ਫਿਕਰ ਹੋ ਜਾਂਦਾ, ਚਿੰਤਾ ਹੋ ਗਿਆ ਕਿ ਕੀ ਪਤਾ ਨਹੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਿੱਧਰ ਚਲੇ ਗਏ, ਪਤਾ ਨਹੀਂ ਪਾਣੀ ਰੋੜ ਕੇ ਲੈ ਗਿਆ। ਖਿਆਲ ਹੈ ਇਸੇ ਤਰ੍ਹਾਂ ਹੀ ਚੱਲਦਾ ਖਿਆਲ, ਪਤਾ ਨਹੀਂ ਮਗਰਮੱਛ ਵਗੈਰਾ ਕੋਈ ਰੋੜ ਕੇ ਲੈ ਗਏ। ਜਿੱਧਰ ਨੂੰ ਪਾਣੀ ਜਾਂਦਾ ਉੱਧਰ ਜਾ ਕੇ ਭਾਈ ਵਾਲਾ ਦੇਖਦਾ ਪਾਣੀ ਦੇ ਵੇਗ ਵੱਲ, ਪਰ ਗੁਰੂ ਨਾਨਕ ਉਹ ਤਾਂ ਦੇਖਣ ਜੇ ਇੱਥੇ ਹੋਣ। ਸਾਧ ਸੰਗਤ ਪਾਣੀ ਰਾਹੀਂ ਕਿੱਥੇ ਪਹੁੰਚ ਗਏ? ਸੱਚਖੰਡ, ਸੱਚਖੰਡ ਪਹੁੰਚ ਜਾਂਦੇ ਹਨ ਸਾਧ ਸੰਗਤ। ਉਹ ਸੱਚਖੰਡ ਪਹੁੰਚ ਜਾਂਦੇ ਹਨ। ਇੱਧਰ ਸਾਧ ਸੰਗਤ
ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਵਾਪਸ ਨਹੀਂ ਆਏ, ਬਹੁਤ ਸਮਾਂ ਲੰਘ ਗਿਆ, ਭਾਈ ਬਾਲਾ ਬੜਾ ਉਦਾਸ ਹੈ, ਬਹੁਤ ਉਦਾਸ ਹੈ ਕਿ ਹੁਣ ਮੈਂ ਬੇਬੇ ਨਾਨਕੀ ਨੂੰ ਕੀ ਮੂੰਹ ਦਿਖਾਵਾਂਗਾ। ਵਾਸਤੇ ਵੀ ਚੱਕ ਲਿਆਇਆ, ਤੁਰਿਆ ਆਉਂਦਾ ਭਾਈ ਬਾਲਾ, ਬੇਬੇ ਨਾਨਕੀ ਬਾਲੇ ਵੱਲ ਦੇਖਿਆ, ਭਾਈ ਬਾਲਾ ਕੀ ਗੱਲ, ਚਿਹਰਾ ਉਦਾਸ ਹੈ, ਕੀ ਗੱਲ ਹੈ, ਮੇਰਾ ਵੀਰ ਗੁਰੂ ਨਾਨਕ ਕਿੱਥੇ ਹੈ, ਨੀਵੀਂ ਪਾਈ ਆ, ਨੇਤਰਾਂ ਤੋਂ ਜਲ ਚੱਲ ਰਿਹਾ, ਗਲਾ ਸਾਧ ਸੰਗਤ ਚੱਲਦਾ ਨਹੀਂ, ਕੀ ਦੱਸੇ ਵਿਚਾਰਾ ਵੀ ਗੁਰੂ ਨਾਨਕ ਕਿੱਧਰ ਚਲੇ ਗਏ। ਬੇਬੇ ਨਾਨਕੀ ਫਿਰ ਪੁੱਛਦੀ ਆ, ਭਾਈ ਬਾਲਾ ਮੇਰਾ ਵੀਰ ਕਿੱਥੇ ਹੈ, ਕਿੱਥੇ ਛੱਡ ਆਇਆ, ਨਾਲ ਨਹੀਂ ਲੈ ਕੇ ਆਇਆ। ਭਾਈ ਬਾਲੇ ਨੇ ਮਨ ਕਿਹੜਾ ਕਰਕੇ ਦੱਸਣਾ ਕੀਤਾ, ਬੇਬੇ ਨਾ ਬੇਬੇ ਰੋਜ਼ ਦੀ ਤਰ੍ਹਾਂ ਅੱਜ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਵਸਤ ਉਤਾਰ ਕੇ ਇੱਕ ਚੁੱਭੀ ਮਾਰੀ, ਦੂਜੀ ਮਾਰੀ, ਤੀਜੀ ਚੁੱਭੀ ਨੂੰ ਬਾਹਰ ਨਾ ਨਿਕਲ, ਪਤਾ ਨਹੀਂ ਕਿੱਧਰ ਚਲੇ ਗਏ, ਪਤਾ ਨਹੀਂ ਪਾਣੀ ਰੋੜ ਕੇ ਲੈ ਗਿਆ, ਪਤਾ ਨਹੀਂ ਮਗਰਮੱਛ ਖਾ ਗਿਆ, ਪਤਾ ਨਹੀਂ ਦਿਸੇ ਨਹੀਂ। ਬੇਬੇ ਨਾਨਕੀ ਸਾਧ ਸੰਗਤ ਸਭ ਤੋਂ ਪਹਿਲਾਂ ਸ਼ਰਧਾਲੂ ਭਾਵੇਂ ਭੈਣ ਸੀ, ਬੇਬੇ ਨਾਨਕੀ ਨੂੰ ਨਿਸ਼ਚਾ ਹੋਇਆ ਕਿ ਨਿਰਗੁਣ ਤੋਂ ਸਰਗੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਭਾਵੇਂ ਮੇਰੇ ਭਰਾ ਹਨ, ਸੰਸਾਰ ਦੇ ਉੱਤੇ ਜਦੋਂ ਵੀ ਅਵਤਾਰ ਧਾਰਦੇ ਆ, ਮਾਤਾ ਪਿਤਾ ਤੋਂ ਜਨਮ ਲੈਂਦੇ ਹਨ, ਜਿੰਨੇ ਵੀ ਅਵਤਾਰ ਹਰ ਇੱਕ ਦੇ ਹੀ ਭੈਣ ਭਰਾ ਬਣਦੇ ਆਏ ਆ, ਜਨਮ ਤਾਂ ਲੈਣਾ ਨਾ, ਸੰਸਾਰ ਸ੍ਰਿਸ਼ਟੀ। ਸਾਧ ਸੰਗਤ ਬੇਬੇ ਨਾਨਕੀ ਕਹਿਣ ਲੱਗੀ ਭਾਈ ਬਾਲੇ ਨੂੰ, ਭਾਈ ਬਾਲਾ ਤੂੰ ਇੰਨੇ ਕੌਤਕ ਦੇਖੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ, ਅਜੇ ਤੱਕ ਤੈਨੂੰ ਯਕੀਨ ਨਹੀਂ ਆਇਆ ਕਿ ਗੁਰੂ ਨਾਨਕ ਕੌਣ ਹੈ, ਗੁਰੂ ਨਾਨਕ ਨੂੰ ਪਾਣੀ ਡੋਬ ਸਕਦਾ, ਗੁਰੂ ਨਾਨਕ ਨੂੰ ਮਗਰਮੱਛ ਖਾ ਸਕਦਾ। ਭਾਈ ਬਾਲਾ ਇਹ ਤਾਂ ਉਹਦੇ ਆਪਣੇ ਕੌਤਕ ਹਨ, ਤੈਨੂੰ ਅਜੇ ਨਿਸ਼ਚਾ ਨਹੀਂ ਆਇਆ, ਕੋਈ ਚਿੰਤਾ ਨਾ ਕਰ ਭਾਈ ਬਾਲਾ। ਭਾਈ ਬੇਬੇ ਨਾਨਕੀ ਭਾਈ ਬਾਲੇ ਨੂੰ ਇਉਂ ਕਹਿੰਦੀ ਹੈ, ਫਿਰ ਪੌਣ ਪਾਣੀ ਦੇਵਤੇ ਸਾਰੇ ਵਸਦੇ ਨੇ ਪੈ ਵਿੱਚ ਜੀ, ਪਾਣੀ ਦੇਵਤੇ ਸਾਰੇ ਵਸਦੇ ਨੇ ਪੈ ਵਿੱਚ ਜੀ, ਪਾਣੀ ਦੇਵਤੇ ਸਾਰੇ ਵਸਦੇ ਨੇ ਪੈ ਵਿੱਚ ਜੀ, ਪੌਣ ਪਾਣੀ ਦੇਵਤੇ ਸਾਰੇ ਵਸਦੇ ਨੇ ਪੈ ਵਿੱਚ ਜੀ, ਪਿਆਰਿਆ ਵਸਦੇ ਨੇ ਪੈ ਵਿੱਚ ਜੀ, ਪਿਆਰਿਆ ਵਸਦੇ ਨੇ ਪੈ ਵਿੱਚ ਜੀ, ਪਿਆਰੇ ਜੀ ਵਸਦੇ ਨੇ ਪੈ ਵਿੱਚ, ਓਏ ਪਿਆਰਿਆ ਵਸਦੇ ਨੇ ਪੈ ਵਿੱਚ ਜੀ,
ਪੌਣ ਪਾਣੀ ਦੇਵ ਤੇ ਸਾਰੇ ਬਸ ਤਿੰਨ ਪੈਰ ਵਿੱਚ ਜੀ ਪੌਣ ਪਾਣੀ ਦੇਵ ਤੇ ਸਾਰੇ ਬਸ ਤਿੰਨ ਪੈਰ ਵਿੱਚ ਜੀ ਬਾਬੇ ਨਾਨਕੀ ਕਹਿਣ ਲਈ ਭਾਈ ਬਾਲਿਆ ਕੀ ਪਾਣੀ ਗੁਰੂ ਨਾਨਕ ਨੂੰ ਡੋਬ ਸਕਦਾ ਕੀ ਮਗਰਮੱਛ ਗੁਰੂ ਨਾਨਕ ਨੂੰ ਨਿਗਲ ਸਕਦਾ ਉਹਦੇ ਤਾਂ ਸਾਰੇ ਪੈ ਵਿੱਚ ਵੱਸਦੇ ਹਨ ਪੈ ਵਿੱਚ ਪਵਨ ਬਹਿ ਸਦਵਾਓ ਪੈ ਵਿੱਚ ਚੱਲੇ ਲੱਖ ਦਰੀਆਓ ਪੈ ਵਿੱਚ ਅਗਨ ਕੱਢੇ ਵੈਗਾਰ ਪੈ ਵਿੱਚ ਧਰਤੀ ਦੱਬੀ ਭਾਰ ਪੈ ਵਿੱਚ ਇੰਦ ਫਿਰੇ ਸਿਰ ਪਾਰ ਪੈ ਵਿੱਚ ਰਾਜਾ ਧਰਮ ਦੁਆਰ ਪੈ ਵਿੱਚ ਸੂਰਜ ਪੈ ਵਿੱਚ ਚੰਦ ਕੋਹੇ ਕਰੋੜੀ ਚਲਤਨਾਂਤ ਪੈ ਵਿੱਚ ਸਿੱਧ ਬੁੱਧ ਸਰਨਾਥ ਪੈ ਵਿੱਚ ਆਡਾਣੇ ਆਕਾਸ਼ ਪੈ ਵਿੱਚ ਜੋਧ ਮਹਾਬਲ ਸੂਰ ਪੈ ਵਿੱਚ ਆਵੇ ਜਾਵੇ ਪੂਰ ਸਗਲਿਆ ਪਉ ਲਿਖਿਆ ਸਿਰਲੇਖ ਨਾਨਕ ਨਿਰਭਉ ਨਿਰੰਕਾਰ ਸੱਚ ਏਕ ਕਹਿੰਦੇ ਉਹ ਨਿਰਭਉ ਨਿਰੰਕਾਰ ਉਹ ਆਪ ਹੀ ਅਕਾਲ ਪੁਰਖ ਵਾਹਿਗੁਰੂ ਇਸ ਸੰਸਾਰ ਦੇ ਉਧਾਰ ਵਾਸਤੇ ਭਾਈ ਬਾਲਾ ਉਹਨੇ ਜਨਮ ਧਾਰਨਾ ਕੀਤਾ ਕਿਉਂ ਫਿਕਰ ਕਰਦਾ ਤੂੰ ਉਹਦੀਆਂ ਉਹੀ ਜਾਣਦੀਆਂ ਕੋਈ ਫਿਕਰ ਨਾ ਕਰ ਸਿਮਰਨ ਕਰ ਔਰ ਇੱਧਰ ਬੇਬੇ ਨਾਨਕੀ ਨੇ ਵੀ ਸੋਚਿਆ ਕਿ ਆਪ ਅੰਮ੍ਰਿਤ ਵੇਲੇ ਰਾਤ ਨੂੰ ਇਸ਼ਨਾਨ ਕਰਕੇ ਬੇਬੇ ਨੇ ਵੀ ਆਪਣਾ ਸਿਮਰਨ ਕਰਕੇ ਅਰਾਧਨਾ ਸ਼ੁਰੂ ਕਰ ਦਿੱਤਾ ਉੱਧਰ ਪਾਣੀ ਰਾਹੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਿੱਥੇ ਗਏ ਇੱਧਰ ਕੀ ਹੋਇਆ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਪਾਣੀ ਵਿੱਚ ਤਿੰਨ ਦਿਨ ਰਹੇ ਸਾਰੇ ਸਾਧ ਸੰਗਤ ਸ਼ਹਿਰ ਵਿੱਚ ਗੋਗਾ ਮੱਚ ਗਿਆ ਤੁਹਾਨੂੰ ਪਤਾ ਹੀ ਹੈ ਕਿ ਨਿੰਦਕ ਵੀ ਜਿਹੜੇ ਹਨ ਫਿਰ ਗੱਲਾਂ ਕਰਨ ਨੂੰ ਮਸਾਂ ਮਿਲਦੀਆਂ ਹਨ ਇਹ ਕੋਈ ਕਿਸੇ ਨੂੰ ਬਖਸ਼ਦਾ ਨਹੀਂ ਭਾਈ ਆਪਣੇ ਨਵਾਬ ਨੂੰ ਵੀ ਜਦੋਂ ਪਤਾ ਲੱਗਿਆ ਮੇਰਾ ਮੋਦੀ ਗੁਰੂ ਨਾਨਕ ਪਾਣੀ ਵਿੱਚ ਡੁੱਬ ਗਿਆ ਹੈ ਪਤਾ ਨਹੀਂ ਮਗਰਮੱਛ ਬਹੁਤ ਡਬੋਲੀਏ ਲਏ ਜਾਲ ਆਦਿਕ ਲੈ ਕੇ ਨਵਾਬ ਨੇ ਵੀ ਪਾਣੀ ਵਿੱਚ ਡਬੋਲੀਆਂ ਨੂੰ ਜਾਲਾਂ ਵਾਲਿਆਂ ਨੂੰ ਲੱਭਣਾ ਕੀਤਾ ਗੁਰੂ ਨਾਨਕ ਤਾਂ ਲੱਭੇ ਜੇ ਪਾਣੀ ਵਿੱਚ ਹੋਵੇ ਸਾਧ ਸੰਗਤ ਉਹਦੀਆਂ ਕੌਣ ਜਾਣੇ ਪਰ ਉਹਨੇ ਵੀ ਬਹੁਤ ਕੋਸ਼ਿਸ਼ ਕੀਤੀ ਪਰ ਸਾਧ ਸੰਗਤ ਇਸ ਦੁਨੀਆ ਦੀ ਬੋਲੀ ਹੈ ਇਹ ਦੁਨੀਆ ਦੀ ਦਲ ਦਲ ਨੂੰ ਕੋਈ ਸਮਝ ਨਹੀਂ ਸਕਦਾ ਉੱਥੇ ਹੀ ਗੁਰੂ ਆਪਣੇ ਮਹਾਰਾਜ ਨੇ ਵੀ ਇਸ ਜਿਹੜੀ ਆ ਦੁਨੀਆ ਦੀਆਂ ਗੱਲਾਂ ਨੇ ਉਹਨਾਂ ਨੂੰ ਇਉਂ ਕਥਨ ਕੀਤਾ ਹੈ ਝੱਟ ਕਿਤੇ ਗੁਜ਼ਾਰਾ ਜੀ ਮਾਲਕਾ ਦੁਨੀਆ ਟਿਕਣ ਨਾ ਦੇਵੇ ਕਿਤੇ ਗੁਜ਼ਾਰਾ ਜੀ ਮਾਲਕਾ ਦੁਨੀਆ ਟਿਕਣ ਨਾ ਦੇਵੇ ਝੱਟ ਕਿਤੇ ਗੁਜ਼ਾਰਾ ਜੀ ਮਾਲਕਾ ਦੁਨੀਆ ਟਿਕਣ ਨਾ ਝੱਟ ਕਿਤੇ ਗੁਜ਼ਾਰਾ ਜੀ ਮਾਲਕਾ ਦੁਨੀਆ ਟਿਕਣਾ ਦੇਵੇ ਦੁਨੀਆ ਟਿਕਣ ਨਾ ਦੇਵੇ ਪਿਆਰੇ ਦੁਨੀਆ ਟਿਕਣ ਨਾ ਦੇਵੇ ਪਿਆਰੇ ਦੁਨੀਆ ਟਿਕਣ ਨਾ ਦੇਵੇ
ਝੱਟ ਕਿਤੇ ਗੁਜ਼ਾਰਾ ਜੀ ਮਾਲਕਾ ਦੁਨੀਆਂ ਟਿਕਣ ਨਾ ਝੱਟ ਕਿਤੇ ਗੁਜ਼ਾਰਾ ਜੀ ਮਾਲਕਾ ਦੁਨੀਆਂ ਟਿਕਣ ਨਾ ਦੇਵੇ ਦੁਨੀਆਂ ਦੀ ਤਾਂ ਇਹ ਹਾਲਤ ਹੈ ਕਦੇ ਵੀ ਕਿਸੇ ਚੰਗੇ ਵੀ ਆਦਮੀ ਨੂੰ ਕਦੇ ਵੀ ਨਹੀਂ ਕਹਿਣੀ ਉੱਥੇ ਵੀ ਮਹਾਰਾਜ ਨੇ ਇਹ ਸ਼ਬਦ ਉਚਾਰਨ ਕੀਤਾ ਇੱਕ ਕੱਲਿਓ ਪੰਜ ਭੀਤੀਓ ਇੱਕੋ ਰੱਖਾਂ ਮੱਤ ਜੇ ਚੁੱਪ ਕਰਾਂ ਤਾਂ ਆਖੀਐ ਇਸ ਘੱਟ ਨਾਹੀ ਮੱਤ ਜੇ ਬੋਲਾਂ ਤਾਂ ਆਖੀਐ ਬੜਬੜ ਕਰੇ ਬਹੁਤ ਜੇ ਨੀਵਾਂ ਤਾਂ ਆਖੀਐ ਡਰਦਾ ਕਰੇ ਭਗਤ ਉੱਠ ਜਾਵਾਂ ਤਾਂ ਆਖੀਐ ਤਾਰ ਗਿਆ ਸਿਰ ਘੱਤ ਬੈਠ ਰਹਾਂ ਤਾਂ ਆਖੀਐ ਸੱਥਰ ਬੈਠਾ ਘੱਤ ਕਾਹੀ ਗੱਲੀ ਨਾ ਵੇਦਨੀ ਕਿੱਥੇ ਕੱਢਾਂ ਝੱਤ ਉੱਥੇ ਇੱਥੇ ਉੱਥੇ ਨਾਨਕਾ ਕਰਤਾ ਰੱਖੇ ਪੱਤ ਸਾਰੇ ਪਾਸੇ ਕੋਈ ਦੁਨੀਆਂ ਟਿਕਣ ਨਹੀਂ ਦਿੰਦੀ ਜੇ ਚੁੱਪ ਕਰਕੇ ਬਹਿ ਜਾਂਦਾ ਤਾਂ ਵੀ ਕਹਿੰਦਾ ਕਿੱਥੇ ਪੱਥਰ ਬੈਠਾ ਇੱਥੇ ਕਿਸੇ ਗੱਲੋਂ ਵੀ ਰਾਜ਼ੀ ਨਹੀਂ ਹੁੰਦੀ ਇਹ ਦੁਨੀਆਂ ਦੀ ਇਹ ਹਾਲਤ ਹੈ ਸਾਧ ਸੰਗਤ ਇਸ ਕਰਕੇ ਅਤੇ ਉੱਧਰ ਕੀ ਹੋਇਆ ਗੁਰੂ ਨਾਨਕ ਕਿੱਥੇ ਗਏ ਹੁਣ ਕੌਣ ਜਾਣੇ ਗੁਰੂ ਨਾਨਕ ਦੇ ਕੌਤਕਾਂ ਨੂੰ ਕੌਣ ਜਾਣੇ ਜਿਹਦੀ ਸਾਰੀ ਸ੍ਰਿਸ਼ਟੀ ਹੈ ਸਾਧ ਸੰਗਤ ਆਪਣੇ ਇੱਧਰ ਗੁਰੂ ਨਾਨਕ ਕਿੱਥੇ ਪਹੁੰਚੇ ਸਣੇ ਦੇ ਸੱਚਖੰਡ ਉੱਥੇ ਸਾਧ ਸੰਗਤ ਨਿਰੰਕਾਰ ਸਰਗੁਣ ਸਰੂਪ ਦੇ ਵਿੱਚ ਨਿਰਗੁਣ ਸਰੂਪ ਦੇ ਵਿੱਚ ਬੈਠੇ ਉੱਥੇ ਦਾ ਵੀ ਸੱਚਖੰਡ ਦਾ ਕੀ ਨਜ਼ਾਰਾ ਹੈ ਇਸੇ ਤਰ੍ਹਾਂ ਜਿਵੇਂ ਅੱਜ ਇੱਥੇ ਬੈਠੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੈਸੀ ਸੋਭਾ ਸਾਰੇ ਸੰਗਤ ਨਾਮ ਜਪਣ ਵਾਲੀ ਹੈ ਸਿਮਰਨ ਵਿੱਚ ਜੁੜੇ ਹੋਏ ਹਨ ਪ੍ਰਭੂ ਦੇ ਜਸ ਕਰਨ ਦੇ ਵਿੱਚ ਜੁੜੇ ਹੋ ਇਸੇ ਇਹੀ ਜਾ ਉਹ ਨਕਸ਼ਾ ਹੈ ਅੱਜ ਤੁਹਾਡੇ ਸਾਹਮਣੇ ਸੱਚਖੰਡ 'ਚ ਵੀ ਸਾਧ ਸੰਗਤ ਇਹੀ ਨਕਸ਼ਾ ਹੈ ਉੱਥੇ ਸਿਰਫ ਇੰਨਾ ਹੀ ਫਰਕ ਹੋਇਆ ਕਰਦਾ ਇੱਥੇ ਜੋ ਸਾਡੇ ਸਰੀਰ ਹਨ ਇਹਨਾਂ ਨੂੰ ਖਾਣ ਪੈਣ ਦੀ ਲੋੜ ਹੈ ਖਾਣਾ ਪੈਣਾ ਪਰ ਉੱਥੇ ਉਹ ਸੂਖਸ਼ਮ ਸਰੀਰ ਐਸਾ ਬਣ ਜਾਂਦਾ ਉਹਨੂੰ ਖਾਣ ਦੀ ਲੋੜ ਨਹੀਂ ਹੋਇਆ ਕਰਦੀ ਪਰ ਉੱਥੇ ਸਦਾ ਆਨੰਦ ਹੀ ਆਨੰਦ ਹੈ ਹਰ ਵਕਤ ਉਹ ਸੋਏ ਸਰੂਪ ਦੇ ਵਿੱਚ ਲਵਲੀਨ ਰਹਿੰਦੇ ਹਨ ਉੱਥੇ ਉਹ ਸਰੀਰ ਅਲੈਦਾ ਹੈ ਇਸ ਸਰੀਰ ਨਾਲੋਂ ਇਹ ਪੰਜਾਂ ਤੱਤਾਂ ਦਾ ਉਹ 17 ਤੱਤਾਂ ਦਾ ਕੋਈ ਦੱਸਦਾ ਹੈ ਕੋਈ ਕੈ ਕਿੰਨਾ ਦੱਸਦਾ ਪਰ ਜਿਹੜੇ ਸੱਚਖੰਡ ਪਹੁੰਚ ਜਾਂਦੇ ਹਨ ਉਹਨਾਂ ਦਾ ਨਜ਼ਾਰਾ ਉਦੋਂ ਹੀ ਪਤਾ ਲੱਗਦਾ ਜਿਵੇਂ ਕਿਸੇ ਦਰਬਾਰ ਦੇ ਵਿੱਚ ਇੱਕ ਸਮਝਾਉਣ ਮਾਤਰ ਹੈ ਇੱਕ ਕਿਸੇ ਰਾਜੇ ਦਾ ਦਰਬਾਰ ਹੋਵੇ ਉਹਦੇ ਕਿੰਨੇ ਅਹਿਲਕਾਰ ਜਰਨਲ ਕਰਨਲ ਬੜੇ ਦਰਬਾਰ ਵਿੱਚ ਖੜ੍ਹੇ ਹੁੰਦੇ ਹਨ ਇਸੇ ਤਰ੍ਹਾਂ ਸਾਧ ਸੰਗਤ ਉਹ ਅਕਾਲ ਪੁਰਖ ਵਾਹਿਗੁਰੂ ਜੋ ਆਪਣੇ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਪਰਮੇਸ਼ੁਰ ਹੈ ਉਹਦੇ ਦਰਬਾਰ ਦੇ ਵਿੱਚ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਪਹੁੰਚਦੇ ਹਨ ਉਹਦੇ ਗੁਰੂ ਪਹੁੰਚਦੇ ਹਨ ਬੇਅੰਤ ਬਰਮੇ ਵਿਸ਼ਨ ਮਹੇਸ਼ ਸਾਧ ਸੰਗਤ ਹੱਥ ਬੰਨ ਕੇ ਖੜ੍ਹੇ ਹਨ ਇਉਂ ਸਾਧ ਸੰਗਤ ਉਹਨਾਂ ਦਾ ਵੀ ਐਸਾ ਨਜ਼ਾਰਾ ਦਿਸਦਾ ਹੈ ਪੜ੍ਹ ਲਓ ਹੱਥ ਬੰਨ ਕੇ ਖਲੋਤੇ ਸਾਰੇ ਦੇਵੀ ਦੇਵ ਲੱਖਾਂ ਆਉਲੀਏ ਬੰਨ ਕੇ ਖਲੋਤੇ ਨੇ ਸਾਰੇ ਦੇਵੀ ਦੇਵ ਲੱਖਾਂ ਆਉਲੀਏ ਖਲੋਤੇ ਸਾਰੇ ਦੇਵੀ ਦੇਵ ਲੱਖਾਂ ਆਉਲੀਏ
हाथ बन के खलोते सारे देवी देव लखा ओलिए प्यारे जी देवी देव लखा ओलिए प्यारे जी देवी देव लखा ओलिए हाथ बन के खलोते सारे देवी देव लखा ओलिए हाथ बन के खलोते सारे देवी देव लखा ओलिए ਸਾਧ ਸੰਗ ਇਹ ਇੱਕ ਸਿਰਫ ਸਮਝਾਉਣ ਵਾਸਤੇ ਹੀ ਹੈ ਪਰ ਜਿਹੜਾ ਉੱਥੇ ਦਾ ਨਜ਼ਾਰਾ ਨਾ ਉੱਥੇ ਦਾ ਦਰਬਾਰ ਹੈ ਉਹਦਾ ਵਰਣਨ ਕਰਨ ਤੋਂ ਤਾਂ ਬਾਹਰ ਹੈ ਫਿਰ ਵੀ ਸਾਧ ਸੰਗ ਕਥਨ ਕੀਤਾ ਦਰਬਾਰ ਦੀ ਮਹਿਮਾ ਕਹਿੰਦੇ ਜਿੱਤ ਦਰ ਲੱਖ ਮੁਹੰਮਦਾਂ ਲੱਖ ਬਰਮੇ ਬਿਸ਼ਨ ਮਹੇਸ਼ ਲੱਖ ਲੱਖ ਰਾਮ ਵਡੀਰੀਆ ਲੱਖ ਰਾਹੀ ਲੱਖ ਵੇਸ ਲੱਖ ਲੱਖ ਉੱਥੇ ਜਤੀ ਹੈ ਸਤੀ ਉੱਥੇ ਸੰਨਿਆਸ ਲੱਖ ਲੱਖ ਉੱਥੇ ਗੋਰਖਾ ਲੱਖ ਲੱਖ ਨਾਥਾ ਨਾਥ ਲੱਖ ਪੀਰ ਪੈਗੰਬਰ ਔਲੀਏ ਲੱਖ ਕਾਜੀ ਮੁੱਲਾ ਸੇਖ ਕਿਸੀ ਸ਼ਾਂਤ ਨ ਆਈਆ ਬਿਨ ਸਤਿਗੁਰ ਕੇ ਅਪਦੇਸ਼ ਸਿਰ ਨਾਥਾਂ ਕੇ ਏਕ ਨਾਥ ਸੱਚ ਨਾਮ ਕਰਤਾਰ ਨਾਨਕ ਤਾਂ ਕੀ ਕੀਮਤ ਨਾ ਪਵੈ ਬੇਅੰਤ ਬੇਸ਼ੁਮਾਰ ਕਹਿੰਦੇ ਉਹਦੀ ਕੀਮਤ ਇਹ ਸਾਰੇ ਹੀ ਦੇਵੀ ਦੇਵ ਅਤੇ ਸਾਧ ਸੰਗਤ ਨਿਰੰਕਾਰ ਦੀ ਦਰਗਾਹ ਵਿੱਚ ਖੜ੍ਹੇ ਹਨ ਹੱਥ ਬੰਨ ਕੇ ਖੜ੍ਹੇ ਹਨ ਸਾਰੇ ਜਸ ਕਰੀ ਜਾਣ ਉਹਦੀ ਕੀਮਤ ਉਹਦਾ ਅੰਤ ਕੋਈ ਪਾ ਨਹੀਂ ਸਕਦਾ ਇਸੇ ਕਰਕੇ ਸਾਧ ਸੰਗਤ ਉਹਦਾ ਕੋਈ ਅੰਤ ਨਹੀਂ ਪਾ ਸਕਦਾ ਇਸ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਪਾਣੀ ਰਾਹੀਂ ਸੱਚਖੰਡ ਪਹੁੰਚਦੇ ਹਨ ਐਸਾ ਦਰਬਾਰ ਹੈ ਬੇਅੰਤ ਹੱਥ ਬੰਨ ਕੇ ਦੇਵੀ ਦੇਵਤੇ ਖੜ੍ਹੇ ਹਨ ਇਉਂ ਸਾਧ ਸੰਗਤ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਪਹੁੰਚੇ ਦਰਸ਼ਨ ਕੀਤਾ ਸਾਧ ਸੰਗਤ ਦਰਸ਼ਨ ਕਰਕੇ ਨਮਸਕਾਰ ਕੀਤੀ ਔਰ ਨਮਸਕਾਰ ਦੰਡਵਤ ਨਮਸਕਾਰ ਕਰਕੇ ਉਹ ਅਕਾਲ ਪੁਰਖ ਦੀ ਵਾਹਿਗੁਰੂ ਦੀ ਉਸਤ ਕਰਦੇ ਹਨ ਇਉਂ ਬੇਨਤੀ ਕਰਦੇ ਹਾਂ ਨਿਮਰਤਾ ਦੇ ਨਾਲ ਪ੍ਰੇਮ ਦੇ ਨਾਲ ਮਨ ਕਰਕੇ ਤਨ ਕਰਕੇ ਬਾਣੀ ਕਰਕੇ ਕਿਉਂ ਸਾਧ ਸੰਗਤ ਇਉਂ ਕਹਿੰਦੇ ਹਨ ਮੇਰੀ ਬੰਦਨਾ ਗੋਪਾਲ ਰਾਏ ਬੰਦਨਾ ਮੇਰੀ ਬੰਦਨਾ ਗੋਪਾਲ ਰਾਏ ਬੰਦਨਾ
मेरी बंदनाग पाल राए बंदना, मेरी बंदनाग पाल राए बंदना, मेरी बंदना जी मेरी बंदना, मेरी बंदना मेरी बंदना जी मेरी बंदना, मेरी बंदना गोपाल राय बंदना, मेरी बंदना गोपाल राय बंदना, डंडौत बंदना अनकवार सर्ब कला सुमरत डोलन ते राखो प्रभु नानक दे घर करो बंदना अनकवार। इं साध संगत महाराज नमस्कार कीती, साध संगत बहुत सारे नुकता चीनी करन वाले भी होंगे, इंसान जिहदी बुद्धि नहीं जिन्हें नुकता चीनी करनी आ वो कहता इंसान सोचता लो। एक पासे तो तुसी कहने हो गुरु नानक सच्चे पातशाह निर्गुण तो सरगुण हो के आए हैं, तो फिर वो किहदी दरगाह दे विच इधर भी गुरु नानक है उधर भी गुरु नानक, वाकया सही है। साथ महाराज ने एक छोटा जा दृष्टांत है समझाने वास्ते, निर्गुण उसका शरीर नहीं होया करता और सरगुण वह शरीर धार के आंदा। गुरु नानक सच्चे पातशाह एक राजा है, वह राजे के साध संगत बहरूपीए रखे होंगे, आप भी हुण देख लो जिवें अगे बहरूपीए होया करदे, सारे राजे रख्या करदे, जो और बहरूपीआ राजा कहिंदा मैनू इस तरीके का सुआंग धार के दिखा, इस दा मैनू ड्रामा करके दिखा, पर हुण तां साध संगत वो फिल्मां बन गई ना, वो भी बहरूप ही बनते उहदे विच भी किन्ने रूप बन बदल जाते। पहलियां दे विच साध संगत बहरूप ही रखे होंदे, राजे का बहरूप ही रखिया हो, बहरूप ही नूं कहण लग्या राजा भी इउं कर मैनू बरगत साधु का सुआंग धार के दिखाउणा कर, क्यों राजा धर्मात्मा सी जैसी बिरती हुंदी आ ओह जिहियां चीज़ां उह देख के राजी होया करता। राजा कहन लग्या अपने बहरूपीए नूं, बहरूपीआ मैनू बरगत साधु का रूप धारण करके दिखाउणा कर। सतवचन सतवार महाराज जो आपदी आ गया साध संगत, ओ जो बहरूपीआ सी थोड़ा समा लंघिया, देखिया भी हुण राजा भुल गया जो मैनू बहरूपीआ धारण वास्ते हुक्म किया, पर मैं वह बरगत साधु का सुआंग धार के राजे नूं दिखाउणा है, पर जे मैं छेती दिखा जांदा फिर उन्हें पछाण लेना। जदों कुछ समा लंघिया भी राजा भुल गया, इउं साध संगत खैर वह बहरूपीए ने बरगत साधु का सुआंग बनाउणा कीता। बरगत किहनूं कहिंदे हन, दो प्रकार के बरगत हन, एक बरगत इस संसार की निगाह विच जो है बरगत उहनूं कहिंदे हन कि इस शरीर ते
एक दो कपड़े पा लैंदा, हर वक्त परमेश्वर नूं याद रखता है, घर घर मांग के अपनी रोटी खा ली, रात कितने कट ली, रात कितने कट ली। वो संसार दियां किन्नियां चीज़ां नालों उहदी अटैचमेंट खत्म कीती हुंदी आ। बरकत जिस दे एक परमेश्वर नाल बिरती होवे, संसार दियां चीज़ां दे सारियां नालों अटैचमेंट तोड़ के, खाना तां खाना है पर वह रोज़ ही एक घर मंग लिया अपनी बंदगी कर लग। ये संसार की निगाह इस बरकत कहते हैं, पर बरकत साध संगत वैसे गुरबाणी के मुताबिक उसनों कहा है जिस दियां सारियां ही ख्वाहिशां आशा खत्म हो जा, कोई फुरना ही ना रहे संसार का। फुरने खप खत्म करने ना, चाह गई चिंता मिटी, मनुआ बेपरवाह, जिसको कछु ना चाहिए सो ही सहनशा। कहिंदे चाह गई, चाह का मतलब होंदा इच्छा, चाह गई इच्छा गई खत्म हो गई, मनुआ बेपरवाह, जड़ा मन है वह बेपरवाह हो जाता है। जिन्नी देर किसी को मंगण की इच्छा रहती है, किसी के नाल साडा संबंध बनिया रहिंदा मंगण का, उन्नी देर तुसी सत्संगत मन अशांत नहीं हुंदा, शांति रहिंदा शांत नहीं हुंदा, इच्छा बनी रहती। चाह गई चिंता मिटी, जे चाह इच्छा खत्म हो गई चिंता खत्म हो गई तो मनुआ बेपरवाह, मन बेपरवाह हो जाता। अगे की कहते हैं, जिसको कछु ना चाहिए, जिस की कोई इच्छा ही ना रही, कोई मंगे ही ना रही, जिसको कछु ना चाहिए सो ही शहनशाह। वो शहनशाह जिन्हों की कोई इच्छा नहीं खत्म, इच्छा खत्म होनी है तो परमेश्वर का रूप बन जाता है। इस करके साध संग ਇਹ ਤਾਂ ਹੈ ਗੁਰਮਤਿ ਦੁਆਰਾ ਬਰਕਤ। ਇਹ ਉਹ ਸਾਧ ਸੰਗਤ, ਉਸਨੇ ਬਰਕਤ ਸਾਧੂ ਦਾ ਰੂਪ ਧਾਰਨ ਕੀਤਾ ਔਰ ਹੱਥ ਵਿੱਚ ਚੀਪੀ ਹੈ, ਹੋਰ ਕੱਪੜੇ ਪਾਏ ਸਾਧੂ ਦੇ ਰੰਗ ਬਿਰੰਗੇ, ਬਰਕਤ ਸਾਧੂ ਦਾ ਸਵਾਂਗ ਧਾਰਿਆ। ਆ ਕੇ ਆਪਣੇ ਜਿੱਥੇ ਰਾਜੇ ਦਾ ਮਹਿਲ ਹੈ, ਦਰਬਾਰੀ ਹੈ, ਆ ਕੇ ਦਰਬਾਰੀ ਨੂੰ ਕਿਹਾ ਜਾਓ ਰਾਜੇ ਨੂੰ ਦੱਸਣਾ ਕਰੋ ਕਿ ਬਰਕਤ ਸਾਧੂ ਆਇਆ। ਸਾਧ ਸੰਗਤ ਕਿਉਂ? ਉਹ ਜਿਹੜਾ ਰਾਜਾ ਸੀ ਉਹ ਸਾਧੂਆਂ ਦੀ ਸੰਗਤ ਕਰਿਆ ਕਰਦਾ, ਸਾਧੂਆਂ ਦੇ ਦਰਸ਼ਨ ਕਰਕੇ ਖੁਸ਼ ਹੋਇਆ ਕਰਦਾ, ਇਸ ਕਰਕੇ ਬਰਕਤ ਸਾਧੂ ਇਸ ਸਵਾਂਗ ਨੂੰ ਦਰਸ਼ਨ ਕਰਨ ਦੀ ਇੱਛਾ ਬਣੀ। ਖੈਰ ਸਾਧ ਸੰਗਤ ਜਦੋਂ ਰਾਜੇ ਨੂੰ ਦਰਬਾਰੀ ਉਹ ਰਾਜੇ ਦੇ ਪਾਸ ਗਿਆ, ਮਹਾਰਾਜ ਬਾਹਰ ਕੋਈ ਬਰਕਤ ਸਾਧੂ ਆਇਆ ਹੈ। ਰਾਜੇ ਨੇ ਜਦੋਂ ਸੁਣਿਆ, ਬੜੀ ਇੱਛਾ ਭਾਵਨਾ ਸ਼ਰਧਾ ਵਾਲਾ ਰਾਜਾ ਸੀ ਸਾਧ ਸੰਗਤ, ਰਾਜੇ ਨੇ ਖਜ਼ਾਨਚੀ ਨੂੰ ਕਿਹਾ 500 ਮੋਹਰ ਦੀ ਥੈਲੀ ਲਿਆਓ। 500 ਮੋਹਰ ਦੀ ਖਜ਼ਾਨਚੀ ਨੂੰ ਥੈਲੀ ਕਹਿ ਦਿੱਤਾ ਰਾਜਾ, ਕਿਉਂ ਪ੍ਰੇਮੀ ਸੀ, ਪਿਆਰ ਸੀ। ਕਹਿੰਦੇ ਹਨ ਕਿ ਉਹ ਰਾਜਾ ਉਦੋਂ ਹੀ ਸਾਧੂ ਦੇ ਦਰਸ਼ਨ ਕਰਨ ਵਾਸਤੇ ਡੰਡਵਤ ਵੰਦਨਾ ਕਰਦਾ ਕਰਦਾ ਆਉਂਦਾ, ਡੰਡੌਤ ਵੰਦਨਾ ਕਰਦਾ ਆਉਂਦਾ, ਡੰਡਵਤ ਨਮਸਕਾਰਾਂ ਕਰਦਾ ਆਉਂਦਾ ਰਾਜਾ ਜਿੱਥੇ ਸਾਧੂ ਖੜ੍ਹਾ ਆ ਜਾਂਦਾ ਡੰਡਵਤ ਕਰਦਾ ਕਰਦਾ। ਸਾਧ ਸੰਗਤ ਰਾਜੇ ਨੇ ਕਿਹਾ ਆਪਣੇ ਖਜ਼ਾਨਚੀ ਨੂੰ, ਆਪਣੇ ਮਹਾਂਪੁਰਸ਼ਾਂ ਨੂੰ 500 ਮੋਹਰ ਦੀ ਥੈਲੀ ਰੱਖ, ਨਮਸਕਾਰ ਕਰ। ਨਮਸਕਾਰ ਜਦੋਂ 500 ਮੋਹਰ ਦੀ ਥੈਲੀ ਕੀਤੀ, ਬਰਕਤ ਸਾਧੂ ਕਹਿਣ ਲੱਗਿਆ ਇਹ ਕਿਹਾ ਹੈ? ਰਾਜਾ ਕਹਿਣ ਲੱਗਿਆ ਮਹਾਰਾਜ ਇਹ 500 ਮੋਹਰ ਦੀ ਥੈਲੀ ਹੈ, ਮਾਇਆ ਹੈ। ਆਪ ਅਸੀਂ ਗ੍ਰਿਸ਼ਤੀ ਲੋਕ ਹਾਂ, ਆਪ ਕਿਤੇ ਨਾ ਕਿਤੇ ਇਸ ਨੂੰ ਲਾ ਕੇ ਖਰਚ ਕਰਕੇ ਅਸੀਂ ਵੀ ਆਪਣਾ ਭਲਾ ਚਾਹੁੰਦੇ, ਇਸ ਦੇ ਨਾਲ ਸਾਡਾ ਭਲਾ ਹੋਵੇ। ਇਹ 500 ਦੀ ਮੋਹਰ ਦੀ ਥੈਲੀ ਮੈਂ ਆਪ ਨੂੰ ਨਮਸਕਾਰ ਕੀਤੀ। ਬਰਕਤ ਸਾਧੂ ਕਹਿਣ ਲੱਗਿਆ ਰਾਜਨ, ਮਹਾਰਾਜ ਹਮ ਬਰਕਤ ਸਾਧੂ ਹੈ, ਹਮ ਮਾਇਆ ਕੋ ਹੱਥ ਨਹੀਂ ਲਗਾਤੇ, ਹਮ ਇਸ ਕੋ ਅੰਗੀਕਾਰ ਨਹੀਂ ਕਰੇਂਗੇ। ਹਾਂ ਬਰਕਤ ਸਾਧੂ ਹੈ, ਰੋਜ਼ ਘਰ ਘਰ ਸੇ ਮੰਗ ਕੇ ਖਾਤੇ, ਔਰ ਜਹਾਂ ਰਾਤ ਹੋ ਜਾਤੀ ਹੈ ਦਰਖਤ ਥੱਲੇ ਰਾਤ ਕੱਟ ਕੇ ਆਪਣਾ ਸੋ ਲੈਤੇ, ਪਰ ਹਮ ਕਿਆ ਕਰੇਂਗੇ, ਕਹਾਂ ਇਸ ਮਾਇਆ ਕੋ ਵਰਤੇਂਗੇ। ਰਾਜਨ ਆਪ ਹੀ ਇਸ ਮਾਇਆ ਕੋ ਕਹੀਂ ਪਰਉਪਕਾਰ ਕੇ ਕਾਮ, ਬੜੇ ਪਕਾਰ ਪਰਉਪਕਾਰ ਕੇ ਕਾਮ ਹੈ, ਆਪ ਵਹਾਂ ਲਗਾ ਦਿਉ। ਪਰ ਰਾਜਾ ਵੀ ਹਟ ਕਰਦਾ, ਪਰ ਨਹੀਂ, ਇੱਧਰ ਜੋ ਬਰਕਤ ਸਾਧੂ ਹੈ ਉਹ ਆਪਣਾ ਸਵਾਂਗ
ਧਾਰਨਾ ਸੀ। ਕਹਿਣ ਲੱਗਿਆ ਰਾਜਨ ਅਵਰ ਮਾਰਿਆ ਠੇਡਾ ਸਾਧੂ ਨੇ, ਹਮ ਇਹ ਮਾਇਆ ਅੰਗੀਕਾਰ ਨਹੀਂ ਕਰੇਗੇ, ਇਹ ਮਾਇਆ ਹਮਾਰੇ ਕਿਸੇ ਕੰਮ ਕੀ ਨਹੀਂ ਹੈ, ਹਮ ਬ੍ਰਗਤ ਸਾਧੂ ਹੈ, ਪਰਮਾਤਮਾ ਕਾ ਨਾਮ ਲੈਤੇ ਹੈ, ਹਮ ਰੋਟੀ ਮਾਂ ਕੇ ਖਾਤੇ ਹੈ, ਜਹਾਂ ਰਾਤ ਹੋ ਜਾਤੀ ਹੈ ਵਹਾਂ ਸੋ ਜਾਤੀ, ਹਮਾਰਾ ਐਸਾ ਕੰਮ ਹੈ ਬ੍ਰਗਤ ਸਾਧੂ। ਖੈਰ ਹੋਰ ਰਾਜੇ ਨੇ ਪਰਮਾਰਥ ਦੇ ਬਚਨ ਕੀਤੇ ਜਥਾ ਯੋਗ, ਜੋ ਆਪਣੇ ਉਸਨੇ ਜਵਾਬ ਦਿੱਤੇ ਬ੍ਰਗਤ ਸਾਧੂ, ਬੜੇ ਪਿਆਰ ਦੇ ਨਾਲ ਸਾਰੇ ਉੱਤਰ ਦਿੱਤੇ, ਰਾਜੇ ਦੀ ਤਸੱਲੀ ਹੋ ਗਈ, ਬੜਾ ਮਨ ਨੂੰ ਸ਼ਾਂਤੀ ਆਈ। ਸਾਧ ਸੰਗਤ ਰਾਜਾ ਕਹਿਣ ਲੱਗਿਆ, ਮਹਾਰਾਜ ਮਹਾਂਪੁਰਸ਼ੋ ਆਗਿਆ ਦਿਓ, ਰਾਜ ਭਾਗ ਦੇ ਵੀ ਕਾਜ ਕਰਨੇ। ਆਗਿਆ ਲੈ ਕੇ ਰਾਜੇ ਨੇ ਜਦੋਂ ਮੂੰਹ ਦੂਜੇ ਪਾਸੇ ਕੀਤਾ, ਬ੍ਰਗਤ ਸਾਧੂ ਜੋ ਬਹਿਰੂਪੀਆ ਸੀ, ਮਹਾਰਾਜ ਮੇਰਾ ਸਵਾਂਗ ਅੱਛਾ ਲੱਗਿਆ, ਉਹ ਤੂੰ ਆਪਣੇ ਬਹਿਰੂਪੀਆ ਹੈ? ਹਾਂ ਮਹਾਰਾਜ, ਮੈਂ ਆਪਦਾ ਨੌਕਰ ਹਾਂ, ਬਹਿਰੂਪੀਆ ਹਾਂ, ਆਪਨੇ ਸਵਾਂਗ ਧਾਰਨ ਵਾਸਤੇ ਕਿਹਾ ਸੀ ਬ੍ਰਗਤ ਦਾ, ਉਹ ਮੈਂ ਆਪ ਨੂੰ ਕਰਨਾ ਕੀਤਾ। ਰਾਜਾ ਕਹਿਣ ਲੱਗਿਆ, ਮੈਂ ਤੈਨੂੰ 500 ਮੋਹਰ ਦੀ ਥੈਲੀ ਨਮਸਕਾਰ ਕੀਤੀ ਸੀ, ਕਿਉਂ ਨਹੀਂ ਅੰਗੀਕਾਰ ਕੀਤੀ? ਮਹਾਰਾਜ ਮੈਂ ਬ੍ਰਗਤ ਸਾਧੂ ਦਾ ਸਵਾਂਗ ਧਾਰਨ ਕੀਤਾ, ਜੇ ਮੈਂ ਅੰਗੀਕਾਰ ਕਰ ਲੈਂਦਾ, ਮੈਂ ਬ੍ਰਗਤ ਹਾਂ, ਅੱਜ ਤੱਕ ਮਾਇਆ ਨੂੰ ਕਦੇ ਹੱਥ ਨਹੀਂ ਲਾਇਆ, ਮੰਗ ਕੇ ਰੋਟੀ ਖਾਂਦਾ, ਜੇ ਮੈਂ ਇਹ ਅੰਗੀਕਾਰ ਲੈਂਦਾ, ਅੰਗੀਕਾਰ ਕਰ ਲੈਂਦਾ, ਮੇਰੇ ਸਵਾਂਗ ਨੂੰ ਵੱਟਾ ਲੱਗਣਾ ਸੀ। ਇੱਥੇ ਬ੍ਰਗਤ ਸਾਧੂ ਦਾ ਸਵਾਂਗ ਧਾਰਨ ਕੀਤਾ, ਤਾਂ ਬ੍ਰਗਤ ਸਾਧੂ ਉਹ ਮਾਇਆ ਨੂੰ ਹੱਥ ਨਹੀਂ ਲਗਾਇਆ ਕਰਦਾ। ਹਾਂ ਹੁਣ ਚਾਹੇ ਮੈਨੂੰ ਲੱਖਾਂ ਦੀ ਥੈਲੀ ਦੇ ਦਿਓ, ਲੱਖਾਂ ਮੋਹਰ ਦੇ ਦਿਓ, ਮੈਂ ਆਪ ਨੂੰ ਖੁਸ਼ ਕੀਤਾ ਸਵਾਂਗ ਧਾਰਨ ਕਰਕੇ, ਹੁਣ ਮੈਂ ਸਾਰੀ ਅੰਗੀਕਾਰ ਕਰਾਂਗਾ, ਕਿ ਉਹ ਤੁਹਾਡਾ ਨੌਕਰ ਹੈ, ਚਾਕਰ ਹੈ, ਤੁਹਾਡੇ ਤੋਂ ਲੈ ਕੇ ਮਾਇਆ ਨੌਕਰੀ ਕਰਦੇ। ਇਸ ਕਰਕੇ ਇਹ ਇੱਕ ਦਾ ਦ੍ਰਿਸ਼ਟਾਂਤ ਹੈ ਵੀ ਇਸ ਸੰਸਾਰ ਦੇ ਵਿੱਚ ਇੱਕ ਟਾਈਮ 'ਤੇ ਇੱਕ ਸਵਾਂਗ, ਅਨੇਕਾਂ ਹੀ ਸਵਾਂਗ ਉਹ ਬਹਿਰੂਪੀਏ ਧਾਰ ਕਰਦੇ। ਇੱਧਰ ਸਾਧ ਸੰਗਤ ਨਿਰੰਕਾਰ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਸ੍ਰਿਸ਼ਟੀ ਬਣਾਈ ਹੈ, ਤਾਂ ਉਹ ਕੀ ਇੱਕ ਟਾਈਮ ਦੇ ਵਿੱਚ ਅਨੇਕਾਂ ਸਵਾਂਗ ਨਹੀਂ ਧਾਰਨ ਕਰ ਸਕਦਾ? ਸਾਧ ਸੰਗਤ ਜਦੋਂ ਰਵਿਦਾਸ ਚਮਾਰ ਰਾਜੇ ਦੇ ਕਿਸੇ ਦੇ ਖਾਣਾ ਖਾਣ ਗਏ ਸਾਧ ਸੰਗਤ, ਜਦੋਂ ਬ੍ਰਾਹਮਣਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਚਮਾਰ ਹੈ, ਇਹ ਤਾਂ ਅਸੀਂ ਪ੍ਰੇਸ਼ਟੇ ਜਾਵਾਂਗੇ, ਸਾਧ ਸੰਗਤ ਉਹਨਾਂ ਨੇ ਜਵਾਬ ਦਿੱਤਾ, ਤਾਂ ਕੀ ਹੋਇਆ ਕੌਤਕ? ਖੈਰ ਉਹਨੂੰ ਰਵਿਦਾਸ ਨੂੰ ਪਰੇ ਬਿਠਾਤਾ, ਜਦੋਂ ਆਪਣੇ ਬ੍ਰਾਹਮਣ ਸਾਰੇ ਖਾਣਾ ਖਾ ਰਹੇ ਸਨ, ਥਾਲ ਰੱਖੇ ਸਨ, ਕੀ ਦੇਖਦੇ ਹਨ ਸਾਧ ਸੰਗਤ? ਉਹ ਜਦੋਂ ਵੀ ਖਾਣਾ ਖਾਣ ਲੱਗੇ ਕਿ ਰਵਿਦਾਸ ਸਾਰੇ ਪੰਡਤਾਂ ਦੇ ਨੇ, ਹਰੇਕ ਪੰਡਿਤ ਦੇ ਨਾਲ ਰਵਿਦਾਸ ਜੀ ਬੈਠੇ ਆ। ਉਹ ਦੂਜੇ ਨੂੰ ਕਹਿੰਦਾ ਮੇਰੇ ਨਾਲ ਰਵਿਦਾਸ ਬੈਠਾ, ਦੂਜਾ ਕਹਿੰਦਾ ਮੇਰੇ ਨਾਲ ਬੈਠਾ। ਜਦੋਂ ਰਵਿਦਾਸ ਭਗਤ ਜੀ ਇੰਨੇ ਰੂਪ ਸਾਰੇ ਪੰਡਿਤਾਂ ਦੇ ਨਾਲ ਬੈਠ ਕੇ ਖਾ ਆਪਣੇ ਧਾਰ ਸਕਦੇ ਆ, ਉਹਨਾਂ ਵਿੱਚ ਵੀ ਉਹੀ ਕਾਲ ਪੁਰਖ ਨੇ, ਉਹ ਕੌਤਕ ਕੀਤਾ ਪੰਡਿਤਾਂ ਦੀ ਸਾਧ ਸੰਗਤ ਹੰਕਾਰ ਨੂੰ ਤੋੜਨ ਵਾਸਤੇ। ਏਕ ਹੈ, ਅਨੇਕ ਹੈ, ਅਨੇਕ ਹੈ, ਫਿਰ ਏਕ ਹੈ। ਇਸੇ ਕਰਕੇ ਪਾਣੀ ਹੈ, ਪਾਣੀ ਤੋਂ ਸਾਧ ਸੰਗਤ ਕਿੰਨੀਆਂ ਚੀਜ਼ਾਂ ਬਣਦੀਆਂ, ਅਨੇਕਾਂ ਹੀ ਚੀਜ਼ਾਂ ਪਾਣੀ ਤੋਂ ਬਣਦੀਆਂ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਮਿੱਟੀ ਇੱਕ ਹੈ, ਮਿੱਟੀ ਤੋਂ ਕਿੰਨੀਆਂ ਚੀਜ਼ਾਂ, ਕਿੰਨੀਆਂ ਬਿਲਡਿੰਗਾਂ, ਕਿੰਨੀਆਂ ਚੀਜ਼ਾਂ ਬਣਦੀਆਂ। ਸ਼ੂਗਰ ਇੱਕ ਹੈ, ਉਹ ਤੋਂ ਕਿੰਨੇ ਖਿਲੌਣੇ ਬਣਦੇ ਹਨ। ਇਸੇ ਕਰਕੇ ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋ ਤੁਸੀਂ ਭਾਵੇ ਨਾਨਕਾ ਸਾਈ ਗੱਲ ਚੰਗੀ ਉਹ ਕਹਿੰਦੇ ਨੇ। ਆਪੇ ਸਾਰਿਆਂ ਰੰਗਾਂ ਦੇ ਵਿੱਚ ਖੇਲਦਾ, ਆਪੇ ਪਿਆਰਾ ਇੱਕ ਰੰਗ ਹੈ, ਸਾਰਿਆਂ ਰੰਗਾਂ ਦੇ ਵਿੱਚ ਖੇਲਦਾ, ਆਪੇ ਪਿਆਰਾ ਇੱਕ ਰੰਗ ਹੈ। Thank you.
ਸਾਰਿਆਂ ਰੰਗਾਂ ਦੇ ਵਿੱਚ ਖੇਡਦਾ ਆਪੇ ਪਿਆਰਾ ਇੱਕ ਰੰਗ ਹੈ ਆਪੇ ਸਾਰਿਆਂ ਰੰਗਾਂ ਦੇ ਵਿੱਚ ਖੇਡਦਾ ਆਪੇ ਪਿਆਰਾ ਇੱਕ ਰੰਗ ਹੈ ਪਿਆਰੇ ਜੀ ਆਪੇ ਪਿਆਰਾ ਇੱਕ ਰੰਗ ਹੈ ਪਿਆਰੇ ਆਪੇ ਪਿਆਰਾ ਇੱਕ ਰੰਗ ਹੈ ਪਿਆਰੇ ਜੀ ਆਪੇ ਪਿਆਰਾ ਇੱਕ ਰੰਗ ਹੈ ਪਿਆਰੇ ਜੀ ਆਪੇ ਪਿਆਰਾ ਇੱਕ ਰੰਗ ਹੈ ਆਪੇ ਸਾਰਿਆਂ ਰੰਗਾਂ ਦੇ ਵਿੱਚ ਖੇਡਦਾ ਆਪੇ ਪਿਆਰਾ ਇੱਕ ਰੰਗ ਹੈ ਆਪੇ ਸਾਰਿਆਂ ਰੰਗਾਂ ਦੇ ਵਿੱਚ ਖੇਡਦਾ ਆਪੇ ਪਿਆਰਾ ਇੱਕ ਰੰਗ ਹੈ ਆਪੇ ਇੱਕ ਰੰਗ ਆਪੇ ਬਹੁ ਰੰਗੀ ਜੋ ਤੁਸ ਭਾਵੇ ਨਾਨਕਾ ਸਾਈ ਗੱਲ ਚੰਗੀ ਇਉਂ ਸਾਧ ਸੰਗਤ ਇੱਧਰ ਸਾਰੇ ਆਪ ਉੱਧਰ ਵੀ ਗੁਰੂ ਨਾਨਕ ਇਸ ਸੰਸਾਰ ਦੇ ਉਧਾਰ ਵਾਸਤੇ ਦੇਹਧਾਰੀ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਪੁੱਛਣ ਲੱਗੇ ਗੁਰੂ ਨਾਨਕ ਸੱਚੇ ਪਾਤਸ਼ਾਹ ਖੜ੍ਹੇ ਹਨ ਗੁਰੂ ਨਾਨਕ ਤੈਨੂੰ ਦੁਨੀਆ ਦੇ ਉਧਾਰ ਵਾਸਤੇ ਨਾਮ ਜਪਾਉਣ ਵਾਸਤੇ ਭੇਜਿਆ ਸੀ ਅਜੇ ਤੱਕ ਤੂੰ ਨਾਮ ਜਪਾਉਣ ਨਹੀਂ ਲੱਗਿਆ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ ਮਹਾਰਾਜ ਸੰਸਾਰ ਦੀ ਮਰਿਆਦਾ ਹੈ ਗੁਰੂ ਬਿਨਾਂ ਗਿਆਨ ਨਹੀਂ ਗਿਆਨ ਬਿਨਾਂ ਗਤੀ ਨਹੀਂ ਗੁਰਮੁਖ ਜਿੰਨੀ ਦੇਰ ਗੁਰਮੁਖ ਨਹੀਂ ਬਣਦਾ ਗੁਰਮੁਖ ਨੂੰ ਨਾਮ ਜਪਾਉਣ ਦਾ ਅਧਿਕਾਰ ਹੁੰਦਾ ਜਿੰਨੀ ਦੇਰ ਆਪ ਦਾ ਹੁਕਮ ਨਹੀਂ ਮੈਂ ਉਹ ਮਰਿਆਦਾ ਨੂੰ ਪੂਰੀ ਕਰਨ ਵਾਸਤੇ ਸੱਚਖੰਡ ਆਪ ਦੇ ਚਰਨਾਂ 'ਚ ਪਹੁੰਚਾਂ ਸਾਧ ਸੰਗਤ ਦੇਖੋ ਇੱਕ ਸੰਸਾਰ ਦੇ ਉੱਤੇ ਹੋਰ ਜਿੰਨੇ ਵੀ ਅਵਤਾਰ ਹੋਏ ਸਾਰਿਆਂ ਨੇ ਇਸ ਸੰਸਾਰ ਦੇ ਉੱਤੇ ਦੇਹ ਧਾਰ ਕੇ ਗੁਰੂ ਧਾਰਨ ਕੀਤਾ ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਅਰਸ਼ਾਂ ਕੁਰਸ਼ਾਂ ਦੇ ਮਾਲਕ ਕਿਉਂ ਜਿਹੜੀ ਨਿਰਕਾਰ ਦਾ ਹੁਕਮ ਹੁੰਦਾ ਉਸ ਦਾ ਪਰਮੇਸ਼ੁਰ ਦਾ ਨਾਮ ਹੁੰਦਾ ਹੈ ਸਾਧ ਸੰਗਤ ਗੁਰੂ ਨਾਨਕ ਨੇ ਸਭ ਤੋਂ ਨਵਾਂ ਨਾਮ ਜਪਾਉਣਾ ਕੀਤਾ ਮਹਾਰਾਜ ਕਹਿਣ ਲੱਗੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਉਹ ਮਰਿਆਦਾ ਪੂਰੀ ਕਰਨ ਵਾਸਤੇ ਹੈ ਆਪ ਕਿਰਪਾ ਕਰੋ ਬਖਸ਼ਿਸ਼ ਕਰੋ ਕਿਹੜਾ ਨਾਮ ਮੈਂ ਜਪਾਵਾਂ ਸੰਸਾਰ ਦੇ ਉੱਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਦੋਂ ਇਉਂ ਬੇਨਤੀ ਕੀਤੀ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਨਾਨਕ ਨੂੰ ਇਹ ਨਾਮ ਜਪਾਉਣ ਵਾਸਤੇ ਦੱਸਣਾ ਕੀਤਾ ਸਤਨਾਮ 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 ਜੀ ਵਾਹਿਗੁਰੂ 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 ਜੀ Thank you.
ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ ਵਾਹਿਗੁਰੂ ਮੂਲ ਮੰਤਰ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਹਿਬ ਭੰਗ ਗੁਰਪ੍ਰਸਾਦ ਇੱਥੇ ਤੱਕ ਮੂਲ ਮੰਤਰ ਮਹਾਰਾਜ ਨੇ ਦੱਸਣਾ ਕਿਹਾ ਅੱਗੇ ਮਹਾਰਾਜ ਨੇ ਕਿਹਾ ਜਪ ਜਪਣਾ ਕਰੋ ਆਦਿ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਜੋ ਅਕਾਲ ਪੁਰਖ ਵਾਹਿਗੁਰੂ ਪਹਿਲਾਂ ਜੇ ਸ੍ਰਿਸ਼ਟੀ ਨਹੀਂ ਸੀ ਆਦਿ ਇਕੱਲਾ ਹੀ ਸੀ ਆਦਿ ਸੱਚ ਜੁਗਾਦ ਸੱਚ ਹੈ ਪੀ ਸੱਚ ਹੁਣ ਵੀ ਉਹੀ ਹੈ ਇਹ ਸ੍ਰਿਸ਼ਟੀ ਖਤਮ ਹੋਜੂ ਪਰਲੋ ਆਜੂ ਫਿਰ ਵੀ ਉਹੀ ਹੋਣਾ ਉਸ ਨਿਰਕਾਰ ਨੂੰ ਜਪਣਾ ਕਰੋ ਫਿਰ ਜਪਜੀ ਸਾਹਿਬ ਉਚਾਰਨ ਕੀਤਾ ਇਉਂ ਸਾਧ ਸੰਗਤ ਗੁਰੂ ਨਾਨਕ ਸੱਚੇ ਪਾਤਸ਼ਾਹ ਨਿਰੰਕਾਰ ਤੋਂ ਜੋ ਆਪਾਂ ਜਪ ਰਹੇ ਹਾਂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ ਉਸ ਪਰਮੇਸ਼ਰ ਦਾ ਨਾਮ ਸਤ ਨਾਮ ਸਤ ਵਾਹਿਗੁਰੂ ਹੈ ਉਸ ਦਾ ਨਾਮ ਸਤ ਹੈ ਉਹ ਕੀ ਹੈ ਵਾਹਿਗੁਰੂ ਸਾਡੇ ਵਾਸਤੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਕੋਈ ਇਹੀ ਜਪ ਕੇ ਮਨ ਦੀ ਹਉਮੈ ਖਤਮ ਹੋਣੀ ਇਉਂ ਸਾਧ ਸੰਗਤ ਇਹ ਨਿਰੰਕਾਰ ਕਹਿਣ ਲੱਗੇ ਗੁਰੂ ਨਾਨਕ ਜਾਂ ਇਹ ਨਾਮ ਜਪਾਉਣਾ ਕਰ ਸਾਧ ਸੰਗਤ ਨਮਸਕਾਰ ਕੀਤੀ ਆਉਣ ਵੇਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਦੇ ਹਨ ਆਉਣ ਵੇਲੇ ਇਉਂ ਉਸਤਤ ਕਰਕੇ ਆਉਂਦੇ ਹਨ ਨਾ ਪੈਂਦੀ ਮਹਾਰਾਜ ਕੀਮਤ ਤੇਰੀ ਨਾ ਪੈਂਦੀ ਮਹਾਰਾਜ ਕੀਮਤ ਤੇਰੀ ਨਾ ਪੈਂਦੀ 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 ਨਾ ਪੈਂਦੀ ਨਾ ਪੈਂਦੀ ਮਹਾਰਾਜ ਕੀਮਤ ਤੇਰੀ ਨਾ ਪੈਂਦੀ ਇਉਂ ਸਾਧ ਸਿੰਘ ਉਸਤਤ ਕਰਦੇ ਹੋਏ ਗੁਰੂ ਨਾਨਕ ਸੱਚੇ ਪਾਤਸ਼ਾਹ ਇਸ ਸੰਸਾਰ ਦੇ ਗਿਆਨ ਰੂਪੀ ਅੰਧੇਰੇ ਨੂੰ ਦੂਰ ਕਰਨ ਵਾਸਤੇ ਬੇਬੇ ਨਾਨਕੀ ਵੀ ਸਾਰੀ ਰਾਤ ਇਸ਼ਨਾਨ ਕਰਕੇ ਬੈਠੀ ਇਉਂ ਸਾਧ ਸਿੰਘ ਭਾਈ ਬਾਲਾ ਬੇਬੇ ਨਾਨਕੀ ਕਹਿਣ ਲੱਗੀ ਬਾਲੇ ਨੂੰ ਬਾਲਾ ਇਹ ਗੁਰੂ ਨਾਨਕ ਦਾ ਕੋਈ ਕੌਤਕ ਕੋਈ ਚਿੰਤਾ ਨਾ ਕਰ ਰੋਜ਼ ਜਾਇਆ ਕਰ
अज भी भाई वाला गुरु नानक सच्चे पातशाह तीसरा दिन है उसत करद्या होया महाराज बेई दे विचों भाई वाला पहुँचता है। पहुँचने तो पहला ही गुरु नानक सच्चे पातशाह बेई दों निकल के समाधि लाई बैठे। जदों भाई वाले ने गुरु नानक नूं देखिया गुरु नानक दी भाई वाले दी खुशी दी हद ना बड़ा चिंतर दुखी सी भाई वाला पता नहीं किधर चले गए। संसे बड़े पैदा होंदे हन बेबे नानकी मंगू इन्ना भरोसा यकीन रखना बड़ी औखी खेड है साध संगत। जदों भाई वाले ने देखिया कि गुरु नानक सच्चे पातशाह सामने दर्शन दे रहे हैं भाई वाला गया नमस्कार कीती। इं साध संगत कहन लगे भाई वाला कहन लग्या सच्चे पातशाह कित्थे चले गए सो। कहन लगे महाराज गुरु नानक सच्चे पातशाह भाई वाले नूं कहन लगे काठ की पुत्री कहाँ करे बपरी खाल खिलावन हारो जाने ये काठ की पुतली जिथे बुलाया लै गया भेजता आ गए। कहन लगे कपड़े वस्त्र पाए गुरु नानक सच्चे पातशाह ने भाई वाले नूं नाल लैके चलो। भाई वाला बेबे नानकी याद कर रही है साध संगत तुरे आउंदे ने गुरु नानक सच्चे पातशाह ते भाई वाला दूरों ही दासी तुलसा बेबे नानकी दी देखिया जाके एक चुवारे ते चढ़ के बेबे नूं कहन लगी बेबे तुहाडे भरा गुरु नानक सच्चे पातशाह आ रहे हैं। क्यों साध संगत गुरु नानक सच्चे पातशाह भी उपर बेबे नानकी नूं मिलन वास्ते जदों पहुँचे बेबे नानकी चरणां नूं दौड़दी गुरु नानक सच्चे पातशाह ने हाथ फड़ ले बेबे तू मेरे तो बड़ी है तू मैनू नमस्कार नहीं करनी। साथ बेबे नानकी कहन लगी संसारी भावें तुसी मेरे भरा हो पर मैं थोनू निरंकार का रूप जानती मैं भरा नहीं जानती मैं थोनू निरंकार का रूप जानती। खैर ये बचन बिलास होए गुरु नानक सच्चे पातशाह कहन लगे बेबे हुण मैनू गुरु नानक निरंकार ने मेरी सत्तां दीपां नौहां खंडां विच जाण दी ड्यूटी लाई मैं बेअंत दुनिया का जाके उधार करना है। ये दो पुत्र हैं लक्ष्मीदास श्री चंद इन्हां दी देखभाल तू करनी मैं तो हुण पता नहीं कदों मेरे आया होया करे। बेबे नानकी दे नाल पर गुरु नानक सच्चे पातशाह ने वैदा भी किया हाँ बेबे नानकी जदों तू मैनू याद करेंगी प्रशादा बनाया कर प्रशादा बनाउंदे बनाउंदे जदों याद करेंगी मैं तेरे कोल आ जाया करूँ प्रशादा छकण वास्ते। गुरु नानक सच्चे पातशाह ने यह नभाउणा कीता नभाउणा कीता सास गुरु नानक सच्चे पातशाह अरशां कुरशां दे मालक निरंकार कोई फर्क नहीं सी ਉਹ ਜਦੋਂ ਯਾਦ ਕਰਦਾ ਕੋਈ ਸੁਰਤ ਦੇ ਨਾਲ ਉਸ ਯਾਦ ਕਰਨ ਦੇ ਉੱਥੇ ਪਹੁੰਚ ਜਾਇਆ ਕਰਦੇ। ਇਹੀ ਤਾਂ ਸਾਡੇ ਗੁਰੂ ਨਾਨਕ ਦੀ ਵਿਸ਼ੇਸ਼ਤਾ ਹੈ ਕਿਤੇ ਵੀ ਕੋਈ ਯਾਦ ਕਰਦਾ ਉਹ ਪਹੁੰਚ ਜਾ ਕਰਦੇ ਸਨ। ਬੇਬੇ ਇਹ ਸ਼੍ਰੀ ਚੰਦ ਲਕਸ਼ਮੀ ਦਾਸ ਤੈਨੂੰ ਸੰਭਾਲੇ ਹਨ ਇਹਦੀ ਦੇਖਭਾਲ ਤੂੰ ਕਰਨੀ ਮੈਂ ਤਾਂ ਹੁਣ ਇਹ ਆਪਣੇ ਸਾਧੂ ਦਾ ਵੇਸ ਪਾ ਕੇ ਸੰਸਾਰ 'ਤੇ ਉਧਾਰ ਕਰਨਾ। ਸਾਧ ਸੰਗਤ ਬੇਬੇ ਜੀ ਨੂੰ ਕਹੇ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਸ਼ਮਸ਼ਾਨ ਭੂਮਿਕਾ ਦੇ ਵਿੱਚ ਜਾ ਬੈਠਦੇ ਹਨ ਉੱਥੇ ਬੈਠ ਕੇ ਸਾਧ ਸੰਗਤ ਆਪਣੇ ਕਿਤੇ ਕਿਤੇ ਕਹਿ ਦਿੰਦੇ ਹਨ ਨਾ ਕੋਈ ਮੁਸਲਮਾਨ ਨਾ ਕੋਈ ਹਿੰਦੂ ਨਾ ਮੁਸਲਮਾਨ ਆਪਣੀ ਕਿਤੇ ਕਿਤੇ ਇਹ ਰੱਟ ਲਾ ਦਿੰਦੇ ਆ ਨਾ ਕੋਈ ਹਿੰਦੂ ਅਤੇ ਨਾ ਮੁਸਲਮਾਨ। ਸਾਧ ਸੰਗਤ ਹੁਣ ਮੁਸਲਮਾਨਾਂ ਦਾ ਕਿੰਨਾ ਜ਼ੋਰ ਸੀ ਇਹ ਗੱਲ ਸਾਧ ਸੰਗਤ ਜਦੋਂ ਇਹ ਕਾਜ਼ੀ ਨੇ ਵੀ ਸੁਣ ਲਈ
खैर साध सिंह जदों शमशान भूमिका मड़िया में जा के बह गए उन्हां दा गुरु नानक सच्चे पातशाह दा सौरा मूल चंद पता लग्या सारिआं नूं भी गुरु नानक दा मड़िया में जा के बह गए। पता नहीं की भूत चुंबड़ गया की हो गया, पानी में तीन दिन रहे, पानी में रहण करके पता नहीं की हो गया। खैर साध संगत मूल चंद ने गुरु नानक देव जी के सहुरे ने एक अपने काजी हथौले करिया करदा पंडित उहनू लैके आए भई तू गुर इहनां नूं समझाउणा कर, देख कोई इहनां विच भूत प्रेता नहीं, कोई इहनां नूं साध संगत नज़र तां नहीं लग गई। उत्थे साध संगत ओ पंडित आउंदा है, सियाणा जी नूं कह दिंदे गुरु नानक देव जी कहण लग्या गुरु नानक मड़ियां च बैठ के भगती तां नहीं ज़्यादा हुंदी, भगती घर बैठ के भी हो सकती, तुसी बच्चियां वाले हो, बच्चे भी पालने हन और घर बैठ के नौकरी करो चाकरी करो उत्थे बैठ के बंदगी करो। साध संगत उन्होंने हुण मड़िया बेच के ते नौकरी करने वास्ते थोड़ो, उन्होंने जिस वास्ते उन्होंने अवतार धारिया हुण महाराज ने तो वो कम करना, वह दुनिया नूं की पता। खैर साध संगत उस जो समझाउंदा है कि तुसी सियाणे वाले कम करो न्याणे वाले कम ना करो, साध संगत फिर महाराज ने उत्थे ओ पंडित नूं ये समझाउण वास्ते ये शब्द उच्चारण किया। राजा बालक नदरी काची दुष्टा नाल प्यारो जी, राजा नगरी काची काची दुष्टा नाल प्यारो जी, काची दुष्टा नाल प्यारो जी, राजा बालक नदरी काची दुष्टा नाल प्यारो जी। बोलो राजा बालक नदरी काची दुष्टा नाल प्यारो जी, राजा बालक नदरी काची दुष्टा नाल प्यारो जी, नाल प्यारो जी दुष्टा नाल प्यारो जी, दुष्टा नाल प्यारो जी, दुष्टा नाल प्यारो जी, राजा बालक नदरी काची दुष्टा नाल प्यारो जी, राजा बालक नदरी काची दुष्टा नाल प्यारो जी, महाराज जी समझाते हैं शब्द उच्चारण किया। उस पंडित सियाने कहन लगे राजा बालक नगरी काची दुष्टा नाल प्यारो, कहन लगे पंडित कहन लगे कहते राजा बालक मन रूपी राजा बालक ओ बालक नगरी काची ये शरीर पंजा तत्तां दा बनिया है कच्चा है, इहदा दुष्टां नाल प्यार है, काम क्रोध लोभ मोह अहंकार उहदे नाल प्यार है, दोए माई दोए बापा पढ़िए पंडित करो विचारो। कहिंदे इहदे दो प्यो हन मन और परमेश्वर, दोए माई दो मावां हन इहदियां, विद्या और अविद्या ये दो मावां हन,
ਕਹਿਣ ਲੱਗੇ ਪੰਡਿਤ ਜੀ ਇਹ ਵਿਚਾਰ ਨਾ ਕਰੋ, ਇਹ ਸਰੀਰ ਹੈ ਇਹ ਰਹਿਣ ਵਾਲਾ ਨਹੀਂ, ਪੰਜਾਂ ਤੱਤਾਂ ਦਾ ਇਹਦਾ ਕਾਮ ਕ੍ਰੋਧ ਲੋਭ ਹੰਕਾਰ ਨਾਲ ਪਿਆਰ ਪਿਆ ਹੋਇਆ, ਕਿਹੜੀਆਂ ਤੁਸੀਂ ਸਾਨੂੰ ਗੱਲਾਂ ਕਰਦੇ। ਪਰ ਪੰਡਿਤ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ, ਜਦੋਂ ਦੇਖਿਆ ਵੀ ਇਹਨਾਂ ਦੇ ਵਿੱਚ ਤਾਂ ਕੋਈ ਗੱਲੇ ਹੀ ਨਹੀਂ, ਕੋਈ ਇਹਦਾ ਚੰਗੇ ਭਲੇ ਹਨ, ਚੰਗੀਆਂ ਗੱਲੀਆਂ ਗਿਆਨ ਦੀਆਂ ਗੱਲਾਂ ਕਰਦੇ ਹਨ। ਫਿਰ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ, ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਗਾਹਾਂ ਸਮਝਾਉਣਾ ਕੀਤਾ। ਸਵਾਮੀ ਪੰਡਤਾ ਤੁਮ ਦੇ ਹੋ ਮਤੀ, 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 ਕਿਨ ਬਿਦ ਪਾਵੋ ਪ੍ਰਾਨ ਪਤੀ ਜੀ, ਕਿਨ ਬਿਦ ਪਾਵੋ ਪ੍ਰਾਨ ਪਤੀ ਜੀ, ਕਿਨ ਬਿਦ ਪਾਵੋ ਪ੍ਰਾਨ ਪਤੀ ਜੀ, ਸਵਾਮੀ ਪੰਡਤਾ ਤੁਮ ਦੇ ਹੋ ਮਤੀ, ਸਵਾਮੀ ਪੰਡਤਾ ਤੁਮ ਦੇ ਹੋ ਮਤੀ, ਇਉਂ ਸਾਧ ਸਿੰਘ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਹਿਣ ਲੱਗੇ, ਸਵਾਮੀ ਪੰਡਤਾ ਤੁਮ ਦੇ ਹੋ ਮਤੀ, ਤੁਮ ਦੇ ਹੋ ਮਤੀ, ਕਿਨ ਬਿਦ ਪਾਵੋ ਪ੍ਰਾਨਪਤੀ, ਤੂੰ ਹੁਣ ਮਤੀ ਦੇ ਕਿਹੜੇ ਤਰੀਕੇ ਦਾ ਉਸ ਪ੍ਰਾਨਪਤੀ ਪਰਮੇਸ਼ੁਰ ਨੂੰ ਪਾਉਣਾ। ਪੀਤਰ ਅਗਨ ਬ੍ਰਹਸਪਤ ਮੌਲੀ ਸਾਗਰ ਪੰਡੇ ਪਾਇਆ, ਚੰਦ ਸੂਰਜ ਦੋਏ ਕਾਠੀ ਪੀਤਰ, ਐਸਾ ਗਿਆਨ ਨਾ ਪਾਇਆ। ਪੰਡਿਤ ਨੂੰ ਸਮਝਾਉਂਦੇ ਹਨ ਗੁਰੂ ਨਾਨਕ ਸੱਚੇ ਪਾਤਸ਼ਾਹ, ਰਾਮ ਰਵੰਤਾ ਜਾਣੀਏ, ਇੱਕ ਮਾਈ ਭੋਗ ਕਰੇ ਤਾਂ ਕਿ ਲਕਸ਼ਣ ਜਾਣੀਏ, ਖੇਮਾ ਧਨ ਸੰਗ੍ਰਹਿ, ਕਹਿਆ ਸੁਣੇ ਨਾ ਖਾਇਆ ਮਾਨੈ, ਕਿਨ ਹੀ ਸੇਤੀ ਵਾਸਾ, ਪਨਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਇਉਂ ਸਾਧ ਸੰਗਤ ਸਮਝਾਉਂਦੇ ਹਨ, ਪੰਡਿਤ ਸਮਝ ਗਏ, ਇਹਨਾਂ ਨੂੰ ਕੁਛ ਨਹੀਂ ਹੋਇਆ ਹੋਇਆ, ਸਾਰਾ ਕੁਛ ਠੀਕ ਠਾਕ। ਮੂਲੇ ਨੂੰ ਕਹਿਣ ਲੱਗੇ, ਮੂਲ ਚੰਦ ਨੂੰ, ਸਹੁਰੇ ਨੂੰ, ਕਹਿੰਦੇ ਚਲੋ ਇਹਨਾਂ ਨੂੰ ਕੁਛ ਨਹੀਂ ਹੋਇਆ ਹੋਇਆ, ਸਭ ਕੁਛ ਠੀਕ ਆ, ਇਹ ਤਾਂ ਇਹਨਾਂ ਦੀ ਆਪ ਦੀ ਕਿਰਪਾ ਹੀ ਹੈ। ਚਲੇ ਗਏ, ਬੈਠੇ ਹਨ ਫਿਰ ਸ਼ਮਸ਼ਾਨ ਭੂਮਤਾ ਦੇ ਵਿੱਚ ਸਾਧ ਸਿੰਘ, ਫਿਰ ਆਪਣੇ ਬੈਠੇ ਬੈਠੇ ਆਪਣੀ ਮਸਤੀ ਵਿੱਚ ਕਹਿ ਦਿੰਦੇ ਹਨ, ਨਾ ਕੋਈ ਹਿੰਦੂ ਆ ਅਤੇ ਨਾ ਕੋਈ ਮੁਸਲਮਾਨ, ਨਾ ਕੋਈ ਹਿੰਦੂ ਆ ਅਤੇ ਨਾ ਮੁਸਲਮਾਨ। ਸਾਧ ਸੰਗਤ ਇਹ ਬਚਨ ਕਾਜੀ ਨੇ ਸੁਣ ਲਏ, ਕਾਜੀ ਨੇ ਸੁਣਿਆ ਕਿ ਹਿੰਦੂ ਤਾਂ ਭਾਵੇਂ ਨਾ ਹੋਣਗੇ ਟੈਕਸਿਆਂ ਦੇ ਮਾਰੇ ਹੋਏ, ਪਰ ਮੁਸਲਮਾਨ ਕਿਉਂ ਨਹੀਂ? ਮੁਸਲਮਾਨ ਦਾ ਹੁਣ ਸਾਰੇ ਸੰਸਾਰ ਦੇ ਉੱਤੇ, ਹਿੰਦੁਸਤਾਨ ਦੇ ਵਿੱਚ
ਬੋਲ ਵਾਲਾ ਹੈ, ਪਰ ਇਹ ਗੁਰੂ ਨਾਨਕ ਕਹਿੰਦੇ ਹਨ ਕਿ ਹਿੰਦੂ ਕੋਈ ਨਹੀਂ ਹੈ, ਮੁਸਲਮਾਨ ਕੋਈ ਨਹੀਂ। ਖੈਰ ਉਹ ਕਾਜ਼ੀ ਨੇ ਪੁੱਛਣ ਵਾਸਤੇ ਜਿਹੜਾ ਨਵਾਬ ਸੀ, ਨਵਾਬ ਦੇ ਪਾਸ ਗਿਆ। ਨਵਾਬ ਜੋ ਆਪਦੇ ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਕੰਮ ਕਰ ਰਿਹਾ ਸੀ, ਸ਼ਮਸ਼ਾਨ ਭੂਮਿਕਾ ਦੇ ਵਿੱਚ ਬੈਠਾ, ਕਿਤੇ ਕਿਤੇ ਇਹ ਕਹਿ ਦਿੰਦਾ ਕਿ ਨਾ ਮੁਸਲਮਾਨ, ਨਾ ਕੋਈ ਹਿੰਦੂ ਆ ਅਤੇ ਨਾ ਮੁਸਲਮਾਨ। ਪਰ ਉਹ ਨਵਾਬ ਗੁਰੂ ਨਾਨਕ ਦਾ ਮੋਹ ਤੋਂ ਬਣ ਚੁੱਕਿਆ ਸੀ, ਉਹਨੂੰ ਪਤਾ ਸੀ ਕਿ ਨਿਰੰਕਾਰ ਦਾ ਰੂਪ ਹਨ। ਉਹ ਕਿਹਾ ਵੀ ਕਾਜ਼ੀ ਸਾਹਿਬ ਆਪਾਂ ਕੀ ਲੈਣਾ, ਜੋ ਕੁਛ ਕਹਿੰਦਾ ਕੋਈ ਕਰੀ ਜਾ ਪਿਆ, ਆਪਾਂ ਨੂੰ ਇਹ ਸ਼ਾਸਕ ਮੁਸਲਮਾਨ ਸ਼ਰਈ ਬੜੇ ਹਨ, ਮੁਸਲਮਾਨ ਦਾ ਨਾਂ ਸੁਣ ਕੇ ਕਿਉਂ ਨਹੀਂ ਮੁਸਲਮਾਨ ਹੰਕਾਰ ਨਹੀਂ, ਨਵਾਬ ਸਾਹਿਬ ਮੁਸਲਮਾਨ ਕਿਉਂ ਨਹੀਂ, ਸਾਰੀ ਹਿੰਦੁਸਤਾਨ ਵਿੱਚ ਮੁਸਲਮਾਨਾਂ ਦਾ ਰਾਜ, ਮੁਸਲਮਾਨ ਹੈ ਹੀ। ਹਾਂ ਹਿੰਦੂ ਵਿਚਾਰੇ ਟੈਕਸਾਂ ਦੇ ਮਾਰੇ ਹੋਏ ਉਹ ਨਹੀਂ ਹੋਣਗੇ, ਪਰ ਮੁਸਲਮਾਨ ਤਾਂ ਸਾਰੇ ਹਿੰਦੁਸਤਾਨ 'ਚ ਉਹਨਾਂ ਦਾ ਰਾਜ ਪਾ। ਬਥੇਰਾ ਨਵਾਬ ਨੇ ਕਿਹਾ ਕਾਜ਼ੀ ਸਾਹਿਬ ਆਪਾਂ ਕੀ ਲੈਣ, ਕਹਿਣ ਲੱਗੇ ਨਹੀਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਖੈਰ ਨਵਾਬ ਨੇ ਸੋਚ ਸਮਝਦੇ ਸਨ ਕਿ ਆਪਾਂ ਹੀ ਉਹਨਾਂ ਨੇ ਜਵਾਬ ਦੇ ਦੇਣਾ। ਖੈਰ ਉਸਨੇ ਨੌਕਰ ਭੇਜਿਆ ਨਵਾਬ ਨੇ, ਜਾਓ ਪਿਆਰ ਦੇ ਨਾਲ ਬੇਨਤੀ ਕਰਨੀ ਗੁਰੂ ਨਾਨਕ ਸੱਚੇ ਪਾਤਸ਼ਾਹ ਨਵਾਬ ਆਪ ਜੀ ਨੂੰ ਯਾਦ ਕਰ ਰਿਹਾ। ਨੌਕਰ ਪਹੁੰਚ ਜਾਂਦਾ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਕਹਿਣ ਲੱਗੇ ਮਹਾਰਾਜ ਆਪ ਜੀ ਨੂੰ ਨਵਾਬ ਯਾਦ ਕਰਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ ਹਾਂ ਜਦੋਂ ਅਸੀਂ ਨਵਾਬ ਦੇ ਨੌਕਰ ਸਾਂ, ਇੱਕ ਵਾਰ ਸੱਦਿਆਂ ਸੱਤ ਵਾਰ ਆਉਣ ਨੂੰ ਤਿਆਰ ਸਾਂ, ਪਰ ਹੁਣ ਅਸੀਂ ਨਵਾਬ ਦੇ ਨੌਕਰ ਨਹੀਂ। ਸਾਧ ਸੰਗਤ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ ਨਾ, ਨਵਾਬ ਨੇ ਕਹਿਣ ਲੱਗੇ ਆਪਣਾ ਹਿਸਾਬ ਕਿਤਾਬ ਕਰ ਲਓ। ਹਿਸਾਬ ਕਿਤਾਬ ਕੀਤਾ, ਸਾਧ ਸੰਗਤ 700-800 ਰੁਪਇਆ ਵਾਧੂ ਨਿਕਲਿਆ ਨਵਾਬ ਦੇ ਬਾਅਦ। ਨਵਾਬ ਕਹਿਣ ਲੱਗਿਆ ਇਹਨੂੰ ਕਿੱਥੇ ਲਾਈਏ, ਆਪਦੇ ਬੱਚਿਆਂ ਨੂੰ ਸ਼੍ਰੀ ਚੰਦ ਲਕਸ਼ਮੀ ਦਾਸ ਨੂੰ ਦੇ ਦਈਏ? ਕਹਿੰਦੇ ਨਹੀਂ, ਇਹ ਸਾਧੂਆਂ ਨੂੰ ਆਪਣੇ ਵੰਡ ਦੇ। ਖੈਰ ਸਾਥ ਨਵਾਬ ਨੇ ਜਦੋਂ ਜਵਾਬ ਮਿਲ ਗਿਆ ਬਈ ਉਹ ਨੌਕਰ ਨੇ ਜਾ ਕੇ ਦੱਸਿਆ ਗੁਰੂ ਨਾਨਕ ਕਹਿੰਦੇ ਹਨ ਅਸੀਂ ਹੁਣ ਉਸ ਨਵਾਬ ਦੇ ਨੌਕਰ ਨਹੀਂ, ਅਸੀਂ ਉਸ ਨਵਾਬ ਦੇ ਨੌਕਰ ਹਾਂ, ਐਸੇ ਲੱਖਾਂ ਹੀ ਨਵਾਬ ਬਣਾਏ ਖਪਾਏ, ਹੁਣ ਜਿਹਨੂੰ ਲੋੜ ਹੈ ਉਹ ਸਾਡੇ ਪਾਸ ਆ ਪਾ ਸਕਦਾ, ਅਸੀਂ ਹੁਣ ਕਿਸੇ ਦੇ ਨੌਕਰ ਨਹੀਂ। ਜਾਣਦਾ ਸੀ ਨਵਾਬ ਕਿ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਦੇ ਬਚਨ ਸੱਤ ਹਨ। ਇਹੋ ਸਾਧ ਸੰਗਤ, ਫਿਰ ਗੁਰੂ ਨਾਨਕ ਵੀ ਜਾਣਦੇ ਸਨ, ਨਵਾਬ ਵੀ ਜਾਣਦਾ ਸੀ। ਨਵਾਬ ਨੇ ਫਿਰ ਜੁਗਤੀ ਹੈ ਸਾਧ, ਫਿਰ ਭੇਜਣਾ ਕੀਤਾ ਗੁਰੂ ਨਾਨਕ ਦੇ ਪਾਸ। ਕਹਿਣ ਲੱਗਿਆ ਨਵਾਬ, ਜਿਸ ਨਵਾਬ ਦੇ ਤੁਸੀਂ ਨੌਕਰ ਹੋ ਅਕਾਲ ਪੁਰਖ ਵਾਹਿਗੁਰੂ ਦੇ, ਉਸ ਦੇ ਵਾਸਤੇ ਹੀ ਆ ਕੇ ਸਾਨੂੰ ਦਰਸ਼ਨ ਦੇ ਦਿਓ। ਪਿਆਰ ਦੇ ਭੁੱਖ ਹੈ, ਪਿਆਰ ਦੇ ਭੁੱਖੇ ਆ, ਉਹ ਪਿਆਰ ਦੀ ਬਾਤ ਜਿਸ ਬਾਤ ਬੇਨਤੀ ਇਹ ਕਿਹੋ ਪੈ ਰੱਬ ਬਸ ਭਗਤਾਂ ਨੇ ਕੀਤਾ ਪਾ ਕੇ ਪ੍ਰੇਮ ਡੋਰੀਆਂ, ਬਸ ਭਗਤਾਂ ਨੇ ਕੀਤਾ ਪਾ ਕੇ ਪ੍ਰੇਮ ਡੋਰੀਆਂ, ਬਸ ਭਗਤਾਂ ਨੇ ਕੀਤਾ ਪਾ ਕੇ ਪ੍ਰੇਮ ਡੋਰੀਆਂ, ਰੱਬ ਬਸ ਭਗਤਾਂ ਨੇ ਕੀਤਾ ਪਾ ਕੇ ਪ੍ਰੇਮ ਡੋਰੀਆਂ, ਸਤਿ ਸ਼੍ਰੀ ਅਕਾਲ।
प्यारे जी पाके प्रेम डोरिया, प्यारे जी पाके प्रेम डोरिया। रब बस भगता ने कीता पाके प्रेम डोरिया, रब बस भगता ने कीता पाके प्रेम डोरिया। जिन प्रेम कियो तिन ही प्राप पायो। सत्संग नवाब ने कहा सुनेहा भेजिया गुरु नानक सच्चे पातशाह नूं, गुरु नानक जिस नवाब दे तुसी नौकर हाँ उस नवाब वास्ते कृपा करके सानू दर्शन दे दी। गुरु नानक सच्चे पातशाह वचन सुन के प्रेम दे बद्धे होए, उस अकाल पुरख वाहिगुरू दा जदों वास्ता पाया नवाब दे पास आ जांदे। वो काजी नूं भी बुला लिया, बहुत प्यार दे नाल बुलाउणा कीता, काजी पुछ ला हुण। कहन लगे महाराज गुरु नानक तुसी कह दे हो कि ना हिंदू है ते ना मुसलमान, हाँ समझदे हाँ कि चलो टैक्सां दे मारे हुए हिंदू नहीं, मुसलमान क्यों नहीं? इस समय सारे हिंदुस्तान दे विच बोलबाला मुसलमाना दा। कहन लगे गुरु नानक सानू तो भाई सारे एक हान, साढ़े वास्ते कोई नबरत नहीं। काजी कहन लग्या जे थोनू सारे एक हान थोड़े वास्ते, अवल अल्लाह नूर उपाया कुदरत के सब बंदे, एक नूर ते सब जग उपजिया कौन भले कौन मंदे। फिर काजी कहन लग्या आजो जे थोनू किसे ना फर्क नहीं, सारे धर्म एको ही हन, साढ़े ना नवाज पढ़ लो। महाराज कहिंदे चलो चलो नवाज थोड़े ना नवाज पढ़ लेने, एको ही गल है। नवाज पढ़ ली, इधर सिमरन कर लिया, कोई फर्क नहीं। गुरु नानक सच्चे पातशाह मसीत वा काजी दे नाल नवाज पढ़न वास्ते जाते, सारे गोगा मच गए। अपने बेबे नानकी नूं कोई कुछ कहिंदा, बेबे अपने गुरु नानक मुसलमान बन वास्ते चलिया मसीत विच। बेबे नानकी कहन लगी थोनू पता नहीं उन्होंने सिक्ख्या देने वास्ते गए हैं गुरु नानक मुसलमान, वो सारे एको ही हैं। उन्होंने गुरु नानक जी सच्चे पातशाह मसीत विच पहुँच जाते, हजारों की गिणती विच नवाज पढ़ रहे हैं, गुरु नानक जी मुस्कराई जाते। सारे नवाब च पढ़ते, नवाब भी काजी भी होर बेअंत मुसलमान नवाज पढ़ते, गुरु नानक बैठे हैं उस तरह। जिनी जिनी नवाज पढ़नी सी वह सारी अपनी किरिया करके साध संगत। काजी कह लग्या गुरु नानक तुसी साडे विच शामिल नहीं हुई, तुसी नवाज नहीं पढ़ी, तुसी शामिल नहीं हुए, नवाज नहीं पढ़ी तुसी। गुरु नानक सच्चे पातशाह कहन लगे काजी साहब जे तुसी नवाज पढ़ी हुंदी असी जरूर शामिल हुंदे, तुसी तां नवाज पढ़ी हो ही नहीं। कह लगे नवाज पढ़ी नहीं? कहिंदे हाँ गुरु नानक सच्चे पातशाह। नवाब कहन लग्या महाराज मेरे नाल शरीक हुंदे, मैं नवाज पढ़ी। नवाब साहब जदों तुसी नवाज पढ़ रहे सो एक सारे यह उत्तों उत्तों ही किरिया ही कर रहे सो, तुसी दिखावा ही कर रहे सो। नवाज किस नूं कहा गया? बिरती टिकाउण वास्ते। जदों तुसी नवाज पढ़ते रहे सो गोडे थले लाले कोडे हो गए, कहिंदे उदों थोड़ा जिहड़ा मन सी नवाज नहीं सी पढ़ रहा, काबल विच तुसी घोड़े खरीद रहे सो। जे नवाज तुसी पढ़ते ना असली मन दी एकागर करके तो असी थोड़े नाल जरूर शामिल होंदे, तो तुसी तां अपने अपने नवाज पढ़ी नहीं।
ਨਵਾਬ ਨੂੰ ਕਹਿਣ ਲੱਗੇ ਗੁਰੂ ਨਾਨਕ ਸੱਚੇ ਪਾਤਸ਼ਾਹ, ਨਵਾਬ ਸਾਹਿਬ ਤੁਸੀਂ ਤਾਂ ਆਪਣੇ ਮਨ ਕਰਕੇ ਕਾਬਲ ਵਿੱਚ ਫਿਰ ਰਹੇ ਸੀ, ਉੱਥੇ ਘੋੜੇ ਖਰੀਦਦੇ ਸੀ, ਤੁਸੀਂ ਨਵਾਜ਼ ਥੋੜ੍ਹਾ ਪੜ੍ਹ ਰਹੇ ਸੀ। ਨਵਾਬ ਨੇ ਵੀ ਸੋਚਿਆ ਵਾਕਈ ਇਹ ਸਹੀ ਗੱਲ ਸੀ। ਕਾਜ਼ੀ ਕਹਿਣ ਲੱਗਿਆ ਚਲੋ ਮੇਰੇ ਨਾਲ ਸ਼ਰੀਕ ਹੋਣਾ ਸੀ, ਮੇਰੇ ਨਾਲ ਨਵਾਜ਼ ਪੜ੍ਹਨੀ ਸੀ। ਕਾਜ਼ੀ ਸਾਹਿਬ ਤੁਸੀਂ ਵੀ ਨਵਾਜ਼ ਨਹੀਂ ਪੜ੍ਹੀ, ਤੁਸੀਂ ਵੀ ਨਵਾਜ਼ ਨਹੀਂ ਪੜ੍ਹੀ। ਜੇ ਅਸਲੀ ਮਨ ਦੀ ਇਕਾਗਰਤਾ ਦੇ ਨਾਲ ਤੁਸੀਂ ਨਵਾਜ਼ ਪੜ੍ਹਦੇ ਤੁਹਾਡੇ ਨਾਲ ਅਸੀਂ ਜ਼ਰੂਰ ਸ਼ਰੀਕ ਹੁੰਦੇ। ਕਾਜ਼ੀ ਸਾਹਿਬ ਜਦੋਂ ਨਵਾਜ਼ ਪੜ੍ਹਦੇ ਸੀ ਤੁਹਾਡਾ ਮਨ ਵੀ ਇੱਥੇ ਨਹੀਂ ਸੀ, ਤੁਹਾਡੇ ਘਰ ਆਪਣੇ ਘੋੜੀ ਸੂਈ ਹੋਈ ਹੈ, ਉਹਦਾ ਬਛੇਰਾ ਸੀ ਪਿਛਲੇ ਪਾਸੇ ਟੋਆ, ਤੁਸੀਂ ਉਹੀ ਸੋਚੇ ਜਾਂਦੀ ਸੀ ਕਿ ਸਾਡਾ ਬਛੇਰਾ ਕਿਤੇ ਟੋਏ 'ਚ ਡਿੱਗ ਕੇ ਨਾ ਮਰ ਜਾਵੇ, ਤੁਸੀਂ ਇਸ ਇਹ ਘੋੜੇ ਦੀ ਨਵਾਜ਼ ਪੜ੍ਹ ਰਹੇ। ਇਸ ਕਰਕੇ ਕਾਜ਼ੀ ਸਾਹਿਬ ਇਹ ਨਵਾਜ਼ ਇਹ ਝੂਠੀਆਂ ਨਵਾਜ਼ਾਂ ਨਹੀਂ, ਨਵਾਜ਼ ਤਾਂ ਮਹਾਰਾਜ ਜੀ ਕੀ ਕਹਿੰਦੇ ਕਿਹੜੀ ਨਵਾਜ਼ ਹੈ, ਕਿਵੇਂ ਉਹ ਪੜ੍ਹੀ ਜਾਂਦੀ ਹੈ। ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਕਾਗਰ ਕਰਕੇ ਪਿਆਰੇ ਚਿੱਤ ਨੂੰ ਕਾਗਰ ਕਰਕੇ ਪਿਆਰੇ, ਚਿੱਤ ਨੂੰ ਕਾਗਰ ਕਰਕੇ ਪਿਆਰੇ, ਚਿੱਤ ਨੂੰ ਕਾਗਰ ਕਰਕੇ ਪਿਆਰੇ, ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ, ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ ਕਾਜ਼ੀ ਜੀ ਜੇ ਤਾਂ ਤੁਸੀਂ ਆਪਣੇ ਪੜ੍ਹਦੇ ਹੁੰਦੇ ਸਹੀ ਮਨ ਤਾਂ ਤੁਹਾਡਾ ਕਿਤੇ ਫਿਰਦਾ, ਇਸ ਕਰਕੇ ਤੁਹਾਡੇ ਵਿੱਚ ਮੈਂ ਸ਼ਾਮਿਲ ਕਿਵੇਂ ਹੁੰਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਨਾ ਕੋਈ ਹਿੰਦੂ ਨਾ ਮੁਸਲਮਾਨ ਜਿਹੜੇ ਮਨ ਦੀ ਇਕਾਗਰਤਾ ਨਹੀਂ ਉਹ ਤੁਸੀਂ ਮੁਸਲਮਾਨ ਉਹ ਕਿਵੇਂ ਬਣ ਸਕਦਾ, ਸ਼ਰ੍ਹਾ ਆਪਣੇ ਕਰਦੇ ਇਸ ਤਰ੍ਹਾਂ ਮੁਸਲਮਾਨ ਨਹੀਂ ਬਣਿਆ ਜਾਂਦਾ, ਮਨ ਦੀ ਇਕਾਗਰਤਾ ਕਰਨ ਨਾਲ ਹੀ ਮੁਸਲਮਾਨ ਬਣਿਆ ਜਾਂਦਾ, ਫਿਰ ਹੀ ਆਨੰਦ ਆਇਆ ਜਾਂਦਾ। ਇਸੇ ਕਰਕੇ ਸਾਧ ਸਿੰਘ ਗੁਰੂ ਨਾਨਕ ਸੱਚੇ ਪਾਤਸ਼ਾਹ ਦਿੱਲੀ ਪਹੁੰਚੇ ਹਨ ਮਜਰੂ ਦੇ ਟਿੱਲੇ, ਉੱਥੇ ਸਾਧ ਸਿੰਘ ਭਾਈ ਵਾਲਾ ਅਤੇ ਮਰਦਾਨਾ ਨਾਲ ਹੈ, ਉੱਥੇ ਦਾ ਰਾਜਾ ਹੈ ਸਾਧ ਸਿੰਘ। ਉੱਥੇ ਇੱਕ ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਆਸਾ ਜੀ ਦੀ ਵਾਰ ਦਾ ਕੀਰਤਨ ਕਰਦਾ ਹੈ, ਕੀਰਤਨ ਕਰਕੇ ਦਿਨ ਚੜ੍ਹ ਜਾਂਦਾ, ਟਿੱਕੀ ਚੜ੍ਹਨ ਦੇ ਨਾਲ ਹੀ ਸਮਾਪਤੀ ਕਰ ਦਿੰਦਾ। ਇਉਂ ਕਰਕੇ ਮਰਦਾਨਾ ਕੁਝ ਕਿਰਿਆ ਕੁਰਿਆ ਕਰਨ ਵਾਸਤੇ ਬਾਹਰ ਨਿਕਲਦਾ, ਉੱਥੇ ਜਾ ਕੇ ਗਾਹਾਂ ਅੱਗੇ ਕੀ ਦੇਖਦਾ, ਇੱਕ ਹਾਥੀ ਮਰਿਆ ਹੋਇਆ, ਹਾਥੀ ਮਰਿਆ ਹੋਇਆ, ਉਹਦੇ ਨਾਲ ਕੋਲ ਇੱਕ ਬੰਦਾ ਬੜਾ ਉੱਚੀ ਉੱਚੀ ਰੋ ਰਿਹਾ, ਬੜਾ ਉੱਚੀ ਰੋ ਰਿਹਾ। ਕਹਿਣ ਲੱਗਿਆ ਵੀ ਕੀ ਗੱਲ ਹੈ, ਤੂੰ ਰੋ ਕਾਹਤੇ ਰਿਹਾ। ਉਹ ਕਹਿੰਦਾ ਵੀ ਮੇਰਾ ਹਾਥੀ ਮਰ ਗਿਆ ਰਾਜੇ ਦਾ, ਮੈਂ ਨੌਕਰ ਸੀ, ਇਹਦੇ ਕਰਕੇ ਮੇਰਾ ਟੱਬਲ ਭਰਦਾ ਸੀ, ਟੱਬਲ ਭਰ ਰਿਹਾ ਸੀ, ਹੁਣ ਹਾਥੀ ਮਰ ਗਿਆ
पता नहीं मेरा की हाल होगा कि नहीं हो, मेरा किमें गुजारा हो। इं सात संगत जदों ये गल सुनी बड़ा कुरला रहा, बड़ा दुखी है। मरदाना कहन लग्या वही दे गल सुन, चल मेरे गुरु नानक सच्चे पातशाह दे पास। वो दुखियां नूं सुखी करन वास्ते आए हन, चल वो जरूर तेरा कोई ना कोई हल करन। भाई मरदाना उस नूं नाल लैके आ जांदा, गुरु नानक सच्चे पातशाह दे चरणां ते नमस्कार कीती। कहन लग्या भाई मरदानिया किनूं लैके आया? महाराज सच्चे पातशाह, ये हाथी आ राजे दा, उसका नौकर है। हाथी मर गया और ये रो रहा है, ये रो रहा कि मेरा गुजारा उसकी नौकरी दे नाल सी, तो मैनू हुण नौकरी मिलनी नहीं। बहुत समय तो मैं यही नौकरी हाथी की सेवा कर रहा, ये रो रहा है, हाथी मर गया। गुरु नानक सच्चे पातशाह कहन लगे भाई मरदाना इनू भरम पै गया, भरम पै गया, हाथी मरिया नहीं, हाथी जिउंदा है। महाराज मैं हुणे ही छड के आया, हुणे मरे होए नू छड के आया। साध संगत मरदाने नू पता है कि महाराज जी जो कहते हैं वह सत होया कर, वो भी बहुत कहता मैं हुणे ही मरे, हाथी मरे होए नू छड के आया। जदों महाराज ने कहा नहीं तैनू भरम पै गया, हाथी जिउंदा है, जा देखता जाके। मरदाना भी कहन लग्या जा भाई गुरु नानक सच्चे पातशाह दे वचन सत हन, जाके जदों देखता है साध संगत हाथी जिउंदा है, झूलदा कन्न हला रहा, देख के बड़ा प्रसन्न होया। हाथी जिउंदा कीता, दिल्ली शहर दे विच पलां दे विच ये खबर पहुँच गई कि एक फकीर गुरु नानक नाम करके आया, उन्हें हाथी जिउंदा कर दिता। इउं साध संगत अपने दशमेश पिता इधर बठिंडे वल जाते हैं, एक जगह कबूतर बहुत सारे दाणा पाया करते, वो दाणा कबूतर तुहानूं पता ही जिते जानवर पैंदे आ फिर डरनों भी हट जाते हैं। जाते जाते एक कबूतर सिख सी, उहदे पैर थले कबूतर आ के मर गया। जदों मरिया उत्थे दे लोक सी जड़े, उहनां नूं पता नहीं सी कि दशमेश पिता गुरु नानक अपने उह हन। उह जदों कबूतर मर गया सिख दे पैर थले, आ के सिख नूं फड़ लिया। जदों सिख नूं फड़िया ते महाराज ने देखिया वी साडा सिख कित्थे आ, पता लग्गिया वी उह उत्थे दे बंदिआं ने फड़िया होया। महाराज सच्चे पातशाह आए वापस, क्यों भाई साडे सिख नूं फड़िया तुसीं? कहण लगे इस ने साडा कबूतर मार दिता, इहदे पैर थले आ के मरिया। महाराज कहण लगे भाई इहदी आई सी तां मर गया। दशमेश पिता कहण लगे इहदी आई सी इह मर गया तां की हो गया, तुसीं पैसे लै लो जो मर्जी लै लो। कहण लगे जिहड़े होर कबूतर दाणा चुग रहे उहनां दी नहीं आ गई, उहनां नूं हुण की पता सी वी कौण ने। कहण लगे उहनां दी नहीं आई। महाराज दशमेश पिता कहण लगे दाणा चुकदे सी कबूतर, कहिंदे भाई मर जो, बस इन्नी गल कहण दी देर सी, सारे कबूतर मर गए। कबूतर सार गुरद्वारा भी बनिया। जदों सारे कबूतर मर गए फिर उहनां दी होश खुली वी इह तां कोई परमेश्वर दा ही रूप है। पैरीं पै गए फिर सारे, पैरीं पै गए, महाराज कृपा करो, सानू नहीं सी पता ये सारी सृष्टि थोड़े बस है। मारे राखे एको आप, मार सके किसे ना ही हाथ। मारना ते रखना उस दे हाथ, इंसान दे हाथ नहीं। खैर साध संगत जदों सारे चरनी डिग पए, दशमेश पिता ने कहन लग्या भाई चोगा चुगो, चोगा चुगन लग गया। वो जिहड़ा सिख दे पैर थले आके कबूतर मरिया सी ओ ना चोगा चुगे। फिर सारिया ने बेनती की सच्चे पातशाह इहदे ते भी कृपा करो, ये भी चोगा चुगन लगे। महाराज कहन लगे भाई चल तू भी चोगा चुगन लग जा। साध संगत कोई फर्क नहीं है, आपां गुरु ग्रंथ साहिब नूं कह दिंदे आ दसां गुरुआं दी जोत,
ਵਾਕਿਆ ਹੀ ਇਹ ਸਹੀ ਉਹੀ ਰੂਪ ਸੀ ਦੱਸੇ ਗੁਰੂ ਸਾਧ ਸੰਗਤ। ਇੱਧਰ ਗੁਰੂ ਨਾਨਕ ਨੇ ਵੀ ਜਦੋਂ ਕਿਹਾ ਜਾਓ, ਹਾਥੀ ਮਰਿਆ ਨਹੀਂ, ਹਾਥੀ ਜਿਉਂਦਾ ਹੈ। ਜਦੋਂ ਦੇਖਿਆ ਜਾ ਕੇ ਹਾਥੀ ਜਿਉਂਦਾ ਹੈ, ਹਾਥੀ ਜਿਉਂਦਾ ਹੈ ਸਾਧ ਸੰਗਤ। ਖੈਰ ਬੜਾ ਖੁਸ਼ ਹੋਇਆ। ਪਲੋ ਪਲ ਵਿੱਚ ਦਿੱਲੀ ਦੇ ਵਿੱਚ ਇਹ ਖਬਰ ਪਹੁੰਚ ਗਈ, ਇੱਕ ਫਕੀਰ ਆਇਆ ਨਾਨਕ ਨਾਮ ਕਰਕੇ, ਉਹਨੇ ਹਾਥੀ ਜਿਉਂਦਾ ਕਰ ਦਿੱਤਾ। ਸਾਧ ਸੰਗਤ ਇਹ ਖਬਰ ਸੁਣ ਕੇ ਰਾਜਾ ਪੀਰਾਂ ਫਕੀਰਾਂ ਦਾ ਪ੍ਰੇਮ ਸੀ ਉਹਨੇ ਅੰਦਰ, ਉਹਨੇ ਵੀ ਸੋਚਿਆ ਐਸੇ ਫਕੀਰ, ਪਹਿਲਾਂ ਤਾਂ ਕਿਹਾ ਵੀ ਜਾਓ ਫਕੀਰ ਨੂੰ ਲੈ ਕੇ ਆਓ। ਕਈ ਵਜ਼ੀਰ ਸਿਆਣੇ ਹੁੰਦੇ, ਰਾਜਨ ਫਕੀਰਾਂ ਨੂੰ ਐਂ ਬੁਲਾਇਆ ਨਹੀਂ ਕਰਦਾ, ਫਕੀਰ ਉਹ ਰੱਬ ਦਾ ਰੂਪ ਹੋਇਆ ਕਰਦੇ, ਜਾਓ ਆਪ ਜਾ ਕੇ ਪ੍ਰੇਮ ਦੇ ਨਾਲ ਫਕੀਰ ਦੇ ਦਰਸ਼ਨ ਕਰੋ ਭੇਟਾ ਲੈ ਕੇ। ਫਿਰ ਉਹ ਰਾਜਾ, ਬਹੁਤ ਸਾਰੇ ਅਹਿਲਕਾਰ ਹਨ, ਬੜੀ ਭੇਟਾ ਵੀ ਲੈ ਕੇ ਆਇਆ। ਖੈਰ ਆ ਕੇ ਮਹਾਰਾਜ ਨਮਸਕਾਰ ਕੀਤੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ, ਬਚਨ ਬਿਲਾਸ ਕਰਦਾ ਜੋ ਜੋ ਆਪਣੇ ਮਨ ਦੇ ਫੁਰਨੇ ਹਨ, ਪਰਮਾਰਥ ਦਾ ਰਸਤਾ ਵੀ ਪੁੱਛਦਾ ਸਾਧ ਸੰਗਤ। ਰਾਜੇ ਮਹਾਰਾਜੇ ਤੁਹਾਨੂੰ ਪਤਾ ਹੈ ਵੀ ਕੈਸੇ ਉਹਨਾਂ ਦੀ ਬਿਰਤੀ ਹੋਇਆ ਕਰਦੀ। ਰਾਜਨ ਸ਼ਾਮ ਨੂੰ ਪੀਂਦੇ ਹਾਂ, ਸਵੇਰ ਨੂੰ ਉੱਤਰ ਜਾਂਦਾ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਰਾਜਨ ਜੋ ਸਾਡੀ ਸ਼ਰਾਬ ਹੈ, ਜਿਹਦੇ ਭਾਗਾਂ 'ਚ ਉਹ ਨਸ਼ਾ ਪੀ ਲੈਂਦਾ, ਉਹ ਕਿਆਮਤਾਂ ਤੱਕ ਨਹੀਂ ਉਤਰਦਾ, ਉਹ ਕਿਆਮਤਾਂ ਤੱਕ ਨਹੀਂ ਉਤਰਦਾ, ਪਰ ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ। ਉਹ ਕਹਿੰਦੇ ਕੈਸਾ ਨਸ਼ਾ ਹੈ, ਅਤੇ ਮਹਾਰਾਜ ਉਹ ਦੱਸਦੇ ਹਨ। ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਹਾਂਜੀ। ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, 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 ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ, ਚੜੀ ਰਹੇ ਦਿਨ ਰਾਤ ਨਾਮ ਕੁਮਾਰੀ, ਨਾਮ ਕੁਮਾਰੀ, ਪੋਸਤ ਭੰਗ ਅਫੀਮ ਮੱਧ, ਕਹਿੰਦੇ ਇਹ ਜਿਹੜੇ ਨਸ਼ੇ ਆ, ਉੱਤਰ ਜਾਹੇ ਪ੍ਰਵਾਤ, ਦਿਨ ਚੜ੍ਹੇ ਨੂੰ ਉੱਤਰ ਜਾਂਦੇ। ਨਾਮ ਖੁਮਾਰੀ ਨਾਨਕਾ, ਚੜੀ ਰਹੇ ਦਿਨ, ਪਰਮੇਸ਼ੁਰ ਦੇ ਨਾਮ ਦੀ ਖੁਮਾਰੀ ਜਿਹਨੂੰ ਚੜ੍ਹ ਜਾਂਦੀ ਆ ਨਾ, ਇਹ ਕਦੇ ਉੱਤਰਦੀ ਨਹੀਂ। ਸਾਰਿਆਂ ਨੂੰ, ਕਾਜ਼ੀ ਨੂੰ, ਨਵਾਬ ਨੂੰ, ਹੋਰ ਸਾਰੇ ਮੁਸਲਮਾਨਾਂ ਨੂੰ ਸਮਝਾਉਣਾ ਕੀਤਾ, ਕਾਜ਼ੀ ਸਾਹਿਬ, ਨਵਾਬ ਸਾਹਿਬ, ਇਹ ਮਨ ਦੀ ਇਕਾਗਰਤਾ ਦੇ ਨਾਲ ਨਵਾਜ਼ ਪੜ੍ਹੋ, ਇਹ ਨਹੀਂ ਦਿਖਾਵਾ ਕਰੋ। ਸਾਰਿਆਂ ਦੀ ਕੋਈ ਵੀ ਧਰਮ ਹੈ, ਮਨ ਦੀ ਇਕਾਗਰਤਾ ਦੇ ਨਾਲ ਹੀ ਮਨ ਦੀ ਸ਼ਾਂਤੀ ਆਉਂਦੀ ਹੈ। ਕੋਈ ਫਰਕ ਨਹੀਂ ਹੈ ਕਿ ਵੀ ਸਾਡੇ ਸਿੱਖਾਂ ਦਾ ਕੋਈ ਹੋਰ ਹੈ, ਮੁਸਲਮਾਨਾਂ ਦਾ ਕੋਈ ਹੋਰ ਹੈ। ਜਿੱਥੇ ਉਹ ਅਵਸਥਾ ਹੈ ਅਖੀਰਲੀ ਮਨ ਦੀ ਇਕਾਗਰਤਾ, ਉੱਥੇ ਫਿਰ ਸਾਧ ਸੰਗਤ ਮਨ ਦੀ ਇਕਾਗਰਤਾ, ਜਿੱਥੇ ਮਨ ਇਕਾਗਰ ਹੋ ਗਿਆ, ਉੱਥੇ ਇੱਕ ਅਕਾਲ ਪੁਰਖ ਵਾਹਿਗੁਰੂ
दस रूप ही रह जाता, सारा सृष्टि खत्म हो जाती। इस करके गुरु नानक सच्चे पातशाह ने बहुत सारे कहने भी साढ़े गुरु नानक सच्चे पातशाह ने उन्होंने दिल दियाँ बुझ लिया साध, ये तो कोई खास गल नहीं, दिल की बुझनी ये तो सत्संग छोटे छोटे अपने आप जड़े होंगे ने ना भूत प्रेतों के काम करने वाले उ अपने वो तो कम ले जाते दस देंगे थोड़े घर के यह गल, पर गुरु नानक तो अरसा कुरशा का मालिक है तो ये ना जड़े यह जे होंगे आ भूत प्रेतों का काम करने जिन्होंने आप सियाने कह दें वह तो सत्संग भूत वो बाड़ता कहते उस बाड़ता उन्होंने अपने को बुला के लुट्ट जाते ये काम है उन्होंने, पर फिर सत्संग उन्हों की गति नहीं होंगी, भूतों तो कम लेंदे फिर भूत बन जाते क्यों उन्होंने उन्होंने सिमरन किया। इस करके गुरु नानक सच्चे पातशाह अज 550 साल हो गए सत्संग, पर अज देख ज्यों ज्यों त्यों त्यों साल वधदे जांदे आ गुरु नानक दी सत्संग वड्याई उपमा वधदी जांदी घटदी नहीं, सिक्खी वधदी जांदी। इस करके सारे प्रेमियो प्यारियो गुरु नानक दे कहाउण वालेओ ए जिन्ना क अपना समा रहिंदा लाहा खट लो, नाम खुमारी नानका चढ़ी रहे दिन रात, ये शराब पियो दूजिया बोतलां पी पी के सत्यानाश ही होना, उन्हें जमा दे नरकां दे बस ही पैना, उन्होंने याद रखियो ये सत्त ही है, होना सत्त झूठ नहीं, जैसा अन्न तैसा मन बनिया करद। इस करके लाहा खट्टो अज गुरु नानक दे जन्म ते सारे पर्ण करके जाओ, असी गाहां नूं इह मदरा मास नहीं खावांगे, खाओगे उह जिहा मन बणू शांत नहीं होऊ किसी दा, शराबी दे घर दे विच कदे भी शांत नहीं होया कर, कलो कलेस ही रहिंदा है, जदों शराबी दे बच्चे पीण लग जांदे आ फिर कहिंदा इह ना लगण बाबा जी इहनां नूं समझाओ, हुण तूं तां उहनां नूं सिखाया किवें हटण, हुण उह संगत विच आउण तां फिर हटदे आ हौली हौली। इस करके सात संगत आप नाम जपो, सेवा करो, सिमरन करो, जे गुरु नानक दे आप जन्म दे दिन ते आए हो गुरु नानक नूं खुश करना, गुरु दे बचन तां इही हन, तां ते लाभ उठाओ हर वक्त वाहेगुरू दा सिमरना की औखा है, होर अपने दिमाग विच किन्नियां गल्लां बड़ियां होईयां हन वह निकलदियां नहीं, तां वाहेगुरू गुरमंत्र वह बढ़ता नहीं जिहड़ा चार अखर है, इहनूं बाल लो सुखी हो सुखी हो जाओ। इस करके सात संगत सारिया संगतां नूं गुरु नानक सच्चे पातशाह आए तां असी अपने आ जस कर रहे हां, उहनां दी बाणी है दसे गुरुआं दी, उह बाणी कैसी है, बाणी गुरु गुरु है बाणी विच बाणी अमृत सारे, बाणी कहे सेवक जन माने प्रतख गुरु नसतारे, प्रेम ते प्यार नाल इह बाणी अमृत है, अमृत पियो सदा चिर जियो, हर सिमरत अनंत अनंता, सदा ही वह सिमर सिमरन करो जो अनंत है, अनंत है वाहिगुरु वह अंत नहीं अज तक पाया, कहते सिमरन करो। महाराज जी कहते हैं अपने किन्ने मित्र ने किन्ने रिश्तेदार ने, मेरा बड़ा परिवार, पर नहीं महाराज की बाणी विच की कहते हैं महाराज पंजवें पातशाह मित्र बनाउणा ना किनू बनाउणा है, महाराज ने कहा साजन मीत सखा कर एक, साजन ओ परमेश्वर वाहिगुरु, महाराज कहिंदे साजन मीत सखा कर एक, कहिंदे एक उस अकाल पुरख वाहिगुरु साजन परमेश्वर नूं मित्र बना ला, सच्चे पातशाह वह एडे वड्डे परमेश्वर नूं मित्र मैं किवें बनावा, मैनूं तां पता ही नहीं कित्थे है, किवें मैं लभां, किवें उहनूं देखा, उहनूं लभण वास्ते उहनूं देखण वास्ते फिर महाराज दसदे हन हर हर अखर मन में, हर हर अखर वह वाहिगुरु दे मन ते लिख लै, वो की लिखने आ सास सास सिमरो गोबिंद, मन अंतर की उतरे चिंद, जिन्हां नूं सास ग्रास सिमर नहीं विसरदा उन्हां नूं की कहा, संत किनूं कहिंदे हन जिन्हां सास ग्रास ना विसरै, हर नामा मनवंत तन से सही नानका
ਪੂਰਨ ਰਸੋਈ ਸਨ। ਕੀ ਔਖਾ ਹੈ, ਸੰਤਾਂ ਦੀ ਨਿੰਦਿਆ ਕਰਨ ਵਾਲੇ ਉਹਨਾਂ ਨੂੰ ਪਤਾ ਨਹੀਂ ਸੰਤ ਦੀ ਅਵਸਥਾ ਦਾ। ਹਾਂ, ਸਾਰਿਆਂ ਦੀ ਤਾਂ ਨਹੀਂ ਹੁੰਦੀ, ਪਰ ਜਿਨ੍ਹਾਂ ਦੇ ਅੰਦਰ ਸਵਾਸ ਆ ਸਿਮਰਨ ਚੱਲਦਾ ਹੈ ਸਾਧ ਸੰਗਤ, ਉਹ ਕੌਣ ਜਾਣ ਲਏ ਕਿਹਨੂੰ ਪਤਾ ਕਿਹਦੇ ਕਰ ਕਿਹਦੇ ਆਪਣੇ ਹਿਰਦੇ ਚੱਲਦਾ। ਬੇਅੰਤ ਹਨ, ਪਰ ਉਹਨਾਂ ਦੀ ਅਵਸਥਾ ਨੂੰ ਸੰਸਾਰੀ ਬੰਦਾ, ਦੁਖੀ ਬੰਦਾ ਉਹ ਕਿਵੇਂ ਪਛਾਣ ਸਕਦਾ। ਤਾਂ ਤੇ ਆਓ ਸਾਧ ਸਾਧ ਸਿਮਰਨ ਹੀ ਕਰਨ ਲੱਗ। ਸੰਤ ਬਣਨਾ, ਜੇ ਸੰਤ ਬਣੋਗੇ ਤਾਂ ਪਰਮੇਸ਼ੁਰ ਦਾ ਮਿਲਾਪ ਹੋਣ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਆਓ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਵਤਾਰ ਧਾਰਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਅਤੇ ਫਿਰ ਅੰਦਰ ਵਸਣਗੀਆਂ ਲੱਖ ਲੱਖ ਵਧਾਈਆਂ। ਉਹਨਾਂ ਦੇ ਸਤਿਨਾਮ ਵਾਹਿਗੁਰੂ ਗੁਰਮੰਤਰ ਹੈ, ਉਹਨੂੰ ਮਨ 'ਚ ਵਸਾਓ, ਫਿਰ ਸਾਨੂੰ ਵਧਾਈਆਂ ਦੇ ਪਾਤਰ ਹੋਵਾਂਗੇ। ਆਓ ਸਾਧ ਸਿੰਘ ਹੁਣ ਅਨੰਦ ਸਾਹਿਬ ਦਾ ਪਾਠ ਕਰਨਾ ਕਰੋ। ਰਾਮ ਕਲੀ ਮਹਲਾ ਤੀਜਾ, ਆਨੰਦ ਇੱਕ ਓਂਕਾਰ, ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾਂ ਸਭ ਦੋ ਤਾਂ ਗਾਵੋ ਹਰੀ ਕੇਰਾ, ਮਨ ਜਿੰਨੀ ਵਸਾਇਆ ਕਹਿ ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲ ਸਾ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਬਸਾਵੇ ਸੱਚ ਨਾਮ ਮੇਰਾ ਆਧਾਰੋ, ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾ ਉਗਵਾਇਆ ਸੱਚ ਕਹਿ ਨਾਨਕ ਸੁਣੋ ਸੰਤੋ ਸਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਤੁਰ ਕਰਮ ਪਾਇਆ ਤੁਰ ਜਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਪਰ ਬ੍ਰਹਮ ਪ੍ਰਭ ਪਾਇਆ ਪੁੱਤਰ ਸਗਲ ਬਸੂਰੇ ਤੂੰ ਕਰੋਗ ਭਰਪੂਰੇ ਬਿਨਵੰਤ ਨਾਨਕ ਗੁਰ ਦਿਵਸ ਰਾਤ ਦੁਲਦਾਈ ਦਾਇਆ ਖਿਲ ਸਗਲ ਜਗਾਤ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਖੇਤੀ ਤੁਰਤੀ ਨ ਧਨ ਹੈ ਧਨ ਹੈ ਧਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ ਧੰਨ
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰ ਰਾਏ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਤੇਗ ਬਹਾਦੁਰ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਤੇਰਾ ਪੰਥ ਖਾਲਸਾ ਧੰਨ ਹੈ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਵਾਹਿਗੁਰੂ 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 ਬੋਲ ਵਾਹਿਗੁਰੂ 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 ਬੋਲ ਵਾਹਿਗੁਰੂ ਬੋਲ ਕਦੇ ਨਾ ਡੋਲ ਵਾਹਿਗੁਰੂ ਬੋਲ ਕਦੇ ਨਾ ਡੋਲ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰਾ ਕੁਛ ਨਾ ਲੱਗੇਗਾ ਮੁੱਲ ਪਿਆਰਿਆ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਵਾਹਿਗੁਰੂ ਬੋਲ ਕਦੇ ਨਾ ਡੋਲ ਵਾਹਿਗੁਰੂ ਬੋਲ ਕਦੇ ਨਾ ਡੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਸਤਨਾਮ ਸ੍ਰੀ ਵਾਹਿਗੁਰੂ ਬੋਲ ਆਓ ਸਾਧ ਸਿੰਘ ਸਰ ਅਰਦਾਸ ਵਿੱਚ ਜੁੜੀਏ ਤੂੰ ਠਾਕੁਰ ਤੂੰ